ਇਹ ਫਿਲਮ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਣਾਂ ਵਿੱਚ ਸਮਰਪਿਤ ਹੈ। ਸਿਰ ਤੋਂ ਸਦੀਆਂ ਬੀਤ ਗਈਆਂ ਪਰ ਮੈਂ ਇਤਿਹਾਸ ਸੰਭਾਲੇ ਨੇ। हेलो हेलो, हाँ जी, मैं पहुंच गया जी। ठीक है जी। साडे खिलाफ तू कत्थे कर रहा है? देखो ना, ਸ਼ਨਾਖਤ ਜਨਾਬ ਸਵਾਹ ਹੋਣੀ ਹੈ। ਮੱਕੀ ਦੇ ਦਾਣੇ ਵਾਂਗੂ ਭੁੰਨ ਕੇ ਰੱਖਿਆ ਪਿਆ, ਸਮਝ ਨਹੀਂ ਆਉਂਦੀ ਵੀ ਬੰਦਾ ਕੇ ਬਤਾਊ।
फोरेंसिक ले भेजते। जी जनाब। जनाब दी दुकान दे सामने वारदात हुई है जी। जनाब मैं कुछ नहीं देखा, मैं तो दुकान बंद करके कदे दा घर चला गया सी, मैनू रब दी सो लगे जनाब। जान दे सच्चा। चलो ए, चल बजा। ਪੈਣਾ ਬਾਪੂ। ਉਹ ਬੱਲੇ ਬੱਲੇ ਖੁੱਲ ਗਈ ਜਾਗ, ਸੌਂਕੇ ਥੱਕ ਤਾਂ ਨਹੀਂ ਗਿਆ ਮੇਰਾ ਪੁੱਤ? ਉਹ ਥੱਕਾ ਤਾਂ ਬਾਪੂ ਜੇ ਚੱਜ ਨਾਲ ਸੁੱਤਾ ਹੋਵਾਂ, ਨਾਲੇ ਜਦ ਨੂੰ ਨੀਂਦ ਆਉਣ ਲੱਗਦੀ ਆ ਬਿਜਲੀ ਚਲੇ ਜਾਂਦੀ ਆ। ਮੈਂ ਤਾਂ ਕਹਿੰਦਾ ਕੱਖ ਨਾ ਰਹੇ ਨਾ ਬਿਜਲੀ ਵਾਲਿਆਂ ਦਾ। ਹਰਬੰਸ ਕੌਰੇ ਆ ਦੇਖ ਲੈ, ਤੇਰਾ ਮੁੰਡਾ ਮੈਨੂੰ ਗਾਲਾਂ ਕੱਢੀ ਜਾਂਦਾ। ਉਹ ਬਾਪੂ ਮੈਂ ਤੈਨੂੰ ਥੋੜ੍ਹੀ ਗਾਲਾਂ ਕੱਢਦਾ, ਬਿਜਲੀ ਵਾਲਿਆਂ ਨੂੰ ਗਾਲਾਂ ਕੱਢਦਾ। ਫਿਰ ਮੈਂ ਕੌਣ ਆ? ਉਹ ਤੂੰ ਤਾਂ ਮੇਰਾ ਬਾਪੂ ਹੈ। ਬਿਜਲੀ ਵਾਲੇ ਤਾਂ ਟੋਨੀ ਤੇ ਭੋਲਾ ਅੰਕਲ ਨੇ, ਜਿਨ੍ਹਾਂ ਦੇ ਘਰੇ ਕਦੇ ਬਿਜਲੀ ਜਾਂਦੀ ਹੋ ਨਹੀਂ। ਨਾਲੇ ਜੇ ਜਾਂਦੀ ਆ ਜਨਰੇਟਰ ਹੈਗੇ ਅਗਲੇ ਦੇ, ਫਿਰ ਉਹ ਹੋਏ ਨਾ ਬਿਜਲੀ ਵਾਲੇ ਤਾਂ। ਅੱਛਾ, ਅੱਜ ਪਤਾ ਲੱਗਾ ਮੈਨੂੰ, ਮੈਂ ਤੇ ਐਵੇਂ 18 ਸਾਲਾਂ ਤੋਂ ਨੌਕਰੀ ਕਰੀ ਜਾਂਦਾ। ਲੈ ਉੱਠ ਗਿਆ ਮੇਰਾ ਪੁੱਤ। ਪੈਰੀ ਪੈਣਾ ਬੇਬੇ, ਜਿਉਂਦਾ ਰਹਿ ਜਿਉਂਦਾ ਰਹਿ। ਚੱਲ ਜਾ ਕੇ ਤੂੰ ਵੀ ਛੇਤੀ ਤਿਆਰ ਹੋ ਜਾ। ਮੈਂ ਭੁੱਲੇ ਗਿਆ, ਅਲੱਗ ਗੱਡੀ ਵੀ ਆ ਗਈ ਆ, ਤੁਸੀਂ ਅਜੇ ਤਿਆਰ ਹੀ ਨਹੀਂ ਹੋਏ। 5 ਮਿੰਟਾਂ 'ਚ ਤਿਆਰ ਹੋ ਕੇ ਆਇਆ, ਉਨੀ ਦੇਰ ਤੁਸੀਂ ਡਰਾਈਵਰ ਨੂੰ ਚਾਹ ਬਣਾ ਕੇ ਦਿਓ। ਆ ਗਿਆ ਬਸ ਮੈਂ ਨਾ। ਤੁਸੀਂ ਪੱਗ ਧਰ ਲਓ ਹੁਣ, ਜਦ ਤੀ ਮੈਂ ਡਰਾਈਵਰ ਲਈ ਚਾਹ ਬਣਾਉਣੀ ਹੈ, ਛੇਤੀ ਕਰੋ। ਮੈਂ ਕਿਹਾ ਜੀ ਕਿੰਨਾ ਕੁ ਟਾਈਮ ਲੱਗੂ ਹਲੇ? ਉਹ ਬੱਚਿਆ ਆ ਕੀ ਕੀਤਾ? ਆ ਵੇਖ ਮੇਰੀ ਸਾਰੀ ਬਦਬੂ। ਓਏ ਜਿਹੜਾ ਮੇਰੇ ਮੋਹਰੇ ਆਇਆ ਉਹ ਤਾਂ ਡੰਗਿਆ ਗਿਆ ਡੰਗਿਆ। ਤੂੰ ਚੀਜ਼ ਹੀ ਕੀ ਹੈ? ਉਹ ਕਾਹ ਚਿਰਾ ਕੀ ਗੱਲ ਕਰ। ਕਰ ਬੈਠਾ ਮੈਂ, ਇਹ ਕੀ ਹੋ ਗਿਆ ਮੇਰੇ ਤੋਂ? ਤੂੰ ਕੀ ਕੀਤਾ ਵੀਰਿਆ? ਤੂੰ ਕੁਛ ਨਹੀਂ ਕੀਤਾ। ਇਹ ਕੀ ਕਹਿ ਰਿਹਾ ਤੂੰ? ਚੁੱਪ। ਤੈਨੂੰ ਮੇਰੇ ਸਿਰ ਦੀ ਸੌ ਲੱਗੇ ਜੇ ਇਸ ਗੱਲ ਦਾ ਜ਼ਿਕਰ ਵੀ ਕਿਸੇ ਨਾਲ ਕਰੇ, ਸਮਝਿਆ ਤੂੰ? ਠੀਕ ਪਿਆ ਬਸ। ਨਹੀਂ, ਤੇਰੀ ਜਗ੍ਹਾ ਇੱਥੇ ਨਹੀਂ ਹੈ, ਇੱਥੇ ਹੈ, ਇੱਥੇ ਮੇਰੇ ਦਿਲ ਵਿੱਚ। ਤੂੰ ਮੇਰੇ ਵਾਸਤੇ ਉਹ ਕੀਤਾ ਜੋ ਇਸ ਜਾਨ ਵਿੱਚ ਕੋਈ ਵੀ ਕਿਸੇ ਵਾਸਤੇ ਨਹੀਂ ਕਰਦਾ। ਆਪਣੇ ਵੀਰ ਦੇ ਸੀਨੇ ਲਾ ਕੇ ਟੰਡ ਪਾ ਦੇ। ਨਾ ਵੀਰਿਆ ਨਾ, ਰੋਣਾ ਨਹੀਂ। ਨਾ ਮੇਰਾ ਵੀਰ, ਰੋਣਾ ਨਹੀਂ ਮੇਰੇ ਵੀਰ। ਦੇਖ ਲੈ ਪਰ ਜਾਈ ਵੀਰਾ, ਰੋਣ ਤੋਂ ਸਤਿ ਸ਼੍ਰੀ ਅਕਾਲ ਚਾਚਾ। ਜਿਉਂਦਾ ਰਹਿ ਓਏ ਮੇਰਾ ਰਣਜੀਤ। ਸਤਿ ਸ਼੍ਰੀ ਅਕਾਲ ਪਾ।
जब तक तेरिया चूड़िया की आवाज मेरे कन्ना च ना पवे जाग ही नहीं खुलदी। वीरे किधर की वेख जाना है? कुछ नहीं, मैं तो दो तीन तारे देख रहा सी, अज दिन दिखी जाते। अच्छा तारे, मैंने लगे तू चन वेख रहे है। है दस कमली ना हो चन दिने की करदा? नहीं अजकल कदे कदे दिने भी निकल आंदा है। तू ना सुधर जा। अच्छा मैनू की, मैं तो दूध देन आई सी, तू पावे तारे वेख पावे चन। ले हो गया लाउड स्पीकर शुरू। ठीक है, ना किथे मर गई सी, संग पाड़ गया मेरा वाजा मार दी दा। वीरे नू उठाउन गई सी। ना उठ के उन्हें कड़ा चंडे गड़ लेने आ, पहला काम कर मर लेंदी, सारा काम पे कर दा करना वाला, वेड़े च गंद पे, एक ही ने ठाफ करने। बस कर भगवाने बस कर, हाँ हर वेले न्याणे दे मगर क्यों पई रहनी है तू? ओ बंदिया तू तो चुप ही कर जा, न्याणे नू सर ते नहीं चढ़ाउणा। ना जे हुण घर दा काम कार नहीं सिखूगी तो सहुरे जाके की करूगी, अगले ने ना गुदरी तो फड़ के बाहर कर देनी है। मंदा ना बोलिया कर, एवें नहीं खपीदा, नारे जवान तियां नू चिड़कीदा नहीं हुंदा। आहो माई माड़िया मेरे जी कसूर है जेड़ी इन्हां नू सांभदी फिरदी आ, जिन्ना मर्जी कर लो इन्हां दा रहणा दम ते ही होई है ना। कोई गल नहीं पुत्तर, कोई गल नहीं, हले प्रसाद आजा आजा। बहुत हो गया, अज नहीं छड़दा। की गल हुई ओए? औखा क्यों बोलदा? औखा ना बोलना तो फिर की करा, ताडे हुंदे आ फिर काला सिरत नू छड़ गया यार। गल्ला कर दे यार, तू ही डुब के मर जो डुब के, की लाज रखी मेरे समोसे दी तू ही यार। टेंशन काते लेना, देख लने ओनू भी। चल है किथे हो? ओ तो अज ओ तो भूतनी दा मेरे तो डर के भज गया, जे हाथ लग जांदा ना तो गोड्या हेठ ले लेना सी मैं डॉलर। नाले होता कॉलेज आज आया ही नहीं यार। जे आज आया नहीं मेनू हाथियां क्यों चिकाइयां? ओ चल कोई नहीं, आ चलिए देख दियो नु। चलो ओ चल यार, ओ देखो छोटा रिया तो रे आंदा चंगा चंदे पा। ओके वीरे, ओके वीरे, आ जाओ तानू याद कर रहे सी। ओ मैं जानदा थानु, साले बैठे चुगलियां करदे होणे आ। थानू किदा पता भाई? वीरे तुहाडियां कमीनियां शक्लां तो पता लग जांदा। हाय ओए शक्लां ते ओ आंदियां। वंग सताउंदी रहिंदी आ तेरी रातां नू, चुमदा पैड़ां तेरियां परबातां नू। वंग सताउंदी रहिंदी आ तेरी रातां नू, चुमदा पैड़ां तेरियां परबातां नू। तोड़ देना दिल कहिंदा इश्क दियां जातां नू, तेरे ते मरदा मुंडा अंबर सरिया, तेरे ते मरदा मुंडा अंबर सरिया। बिन पीते नशा जा रहिंदा सौ लगे मैनू रब दी, हुस्न बथेरा फिरदा जगते तेरे जई नहीं लभदी। दिल अण जाना रहिंदा सच्ची डरदा ऐ, हदों वध के प्यार जो तैनू करदा ऐ। देखा ना जद तैनू नैणा दा नहीं सरदा, तेरे ते मरदा मुंडा अंबर सरिया, तेरे ते मरदा मुंडा अंबर सरिया।
कातिल तेरे नैन सोनी है आशिक पागल कर गए लोक प्यार लई जग ना लड़दे रब दे ना भी लड़ गए चूड़ा पौना तेरे नी मेरे ना वाला देखी किधरे लाना जामी तू डाला तैनू पौन ली अड़िए मेरा दिल ये काला तेरे ते मरदा मुंडा अंबर सरिया तेरे ते मरदा मुंडा अंबर सरिया तेरे ते मरदा अंबर सरिया इतना टाइम हो गया है हूं तक नहीं आया सौ जा हरवंस कुरे सौ जा कदों तक जागती रहेंगी जदों उदी आवारा गर्दी खत्म हो जूगी आपे आ जूगा पर अगे कदी इना लेट नहीं होया हो तुसी एक बार उनू फोन तो करो एक बार फोन कीता ओ दस बार फोन कीता उनू पर उदा फोन बंद आ रहा है पता नहीं किथे हो मेरा पुत्र मैनू बहुत फिकर हो रही है उदी बापू जी तुसी इत्थे सुते नहीं हाले की गल दीपी की होया कुछ नहीं वीरे बैंक वाले आए सी ट्रैक्टर ले गए उधर दे बापू जी दुखी ने बस ना बापू जी फिक्र नहीं करनी ट्रैक्टर ही लेके गए है ना किस्मत नहीं खो के ले गए हो राजू उदास नहीं होना उदास एक गल कहां पुत्र जट कदे किसे गलों उदास नहीं हुंदा ते कर्जा कर्जा ता जट गुड़ती नाल ही लेके आउंदा है पर पता नहीं क्यों अज जट दे बैंक वाले मेरा ट्रैक्टर लेके गए ने मैनू इंज लग रहा जिवें कोई मेरा पुत मैं तो खो के ले गया होवे चंगे माड़े दिन तो आउंदे रहिंदे आ माड़े लंघे चंगे आने वाले है बस यही साल है पढ़ाई का सब सैट हो जाना तुसी अथरू पूंजो ते राम करो जाके और खवा रोटियां वड्डे लाड साहब नू मैडल जित के लियाया है ना ये जीना हराम कीता है ने अद्धी अद्धी रात तक आवारा गर्दी करता रहिंदा है ओ जे इहदियां इहो हरकतां रहियां ना एक दिन किसे स्यापे च फसाऊगा सानू मैं रोटी रोटी नहीं खानी हैगी भुख है नहीं मैनू ना मेरे शेर पुत इंज नहीं कहीदा देख पुत मापिया दी झिड़कां दा बुरा नहीं मनाईदा चल रोटी खा लै मेरी तां किस्मत माड़ी है बेबे जदों भी कुछ चंगा करन लगदा माड़ा हुंदा मेरे नाल की माड़ा होया तेरे नाल तू मैनू दस ना की माड़ा होया अज यार दोस्त दा बर्थडे सीगा उत्थों वापसी ते आ रहा सी किसे दा एक्सीडेंट होया होया सी उनू हस्पताल लेके गया एदे च मैं की माड़ा करता रब भी पता नहीं केड़ा वैर कढ़ रहा मेरे नाल ना ना पुत्तर इंज नहीं कहीदा हुंदा देख कुछ नहीं गलत कीता है वाहेगुरु तेरे नाल सब ठीक करनगे ओ नहीं करना बेबे उन्हें मेरे नाल कदे भी कुछ चंगा इन्हां गल्लां करके मैं लड़ पैणा उहदे नाल एक दिन ना इंज नहीं आखीदा हुंदा तैनूं पता है किन्नियां अरदासां कर करके तैनूं रब कोलों मंगिया होया सी पर रोज रोज ताने भी नहीं सुने जांदे फिर चल चंगा बस नहीं अज तो बाद तैनूं कोई ताने नहीं देगा कोई ताने नहीं देगा तैनूं हुण तां रोटी खा ले हाँ मैनूं पता है मैनूं बहुत चंगी तरह पता है मेरा पुत बहुत काबिल है मेरे लिए बहुत सारे मैडल जीत के लियाएगा लियाएगा ना लेके आऊंगा बीबे पर आपां चो एक भी मैडल बापू नूं नहीं देना हैगा उनूं एक भी नहीं देना आपां तेरे बापू नूं कुछ दसांगे ठीक है ठीक है हाँ चल हुण रोटी खा ले कम होया नहीं पाजी
ਲੱਗਦਾ ਟਾਈਮ ਲੱਗੂਗਾ। ਉਹ ਜਸਵਿੰਦਰ ਟਾਈਮ ਹੀ ਤਾਂ ਨਹੀਂ ਹੈ ਮੇਰੇ ਕੋਲ, ਲੱਗਦਾ ਮੈਨੂੰ ਕੁਛ ਨਾ ਕੁਛ ਕਰਨਾ ਪਊਗਾ। ਠੀਕ ਹੈ ਭਾਜੀ। ਆਲੇ ਪੁੱਤ ਗਰਮ ਗਰਮ ਪਰੌਂਠਾ। ਬਸ ਬੇਬੇ ਮੈਂ ਰੱਜ ਗਿਆ ਬੇਬੇ। ਪਰ ਕਿਵੇਂ ਚੱਲਦੀ ਹੈ ਤੇਰੀ ਪੜ੍ਹਾਈ? ਵਧੀਆ ਚੱਲਦੀ ਹੈ ਜੀ। ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਈ ਤਾਂ ਸੰਗੀ ਨਾ, ਪੈਸੇ ਪੂਸੇ ਲੈ ਲਿਆ ਕਰ। ਠੀਕ ਆ ਬਾਪੂ ਜੀ। ਹਰਬੰਸ ਕੌਰੇ ਜੀ, ਮੁੰਡੇ ਨੂੰ ਘਿਓ ਘੂ ਖਵਾਇਆ ਕਰ, ਲਿੱਸਾ ਹੋ ਗਿਆ। ਇਹਨੂੰ ਕੀ ਖਵਾਤਾ ਰਾਤੋ ਰਾਤ? ਮੈਨੂੰ ਲੱਗਦਾ ਬਾਪੂ ਵੱਡਾ ਹੋ ਗਿਆ। ਤੈਨੂੰ ਕਿਹਾ ਸੀ ਨਾ ਮੈਂ, ਬਾਪੂ ਦੀਆਂ ਗੱਲਾਂ ਤਾਂ ਬੁਰਾ ਨਹੀਂ ਮਨਾਈ। ਜਮਾ ਹੀ ਬਦਲਿਆ ਫਿਰਦਾ। ਮੈਂ ਕਿਹਾ ਨਹੀਂ ਸੀਗਾ ਮੇਰਾ ਵੀਰਾ ਬਹੁਤ ਘੈਂਟ ਹੈ। ਚੰਗਾ ਚੰਗਾ ਖਾ ਲੈ। ਚੰਗਾ ਬੇਬੇ ਮੈਂ ਚੱਲਦਾ ਕਾਲਜ ਨੂੰ। ਓ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਹੁਣ ਕੀ ਹੋਇਆ? ਇੱਕ ਮਿੰਟ ਰੁਕ ਤਾਂ ਸਹੀ। ਬੇਬੇ ਤੂੰ ਸਭ ਕੁਛ ਭੁੱਲ ਸਕਦੀ ਆ ਪਰ ਟਿੱਕਾ ਲਾਉਣਾ ਨਹੀਂ ਕਦੇ ਵੀ ਭੁੱਲਦੀ। ਕਿਵੇਂ ਭੁੱਲ ਸਕਦੀ ਆ, ਮਾਂ ਜੋ ਹੋਈ ਇਹਦੇ ਨਾਲ ਤੈਨੂੰ ਨਜ਼ਰ ਨਹੀਂ ਲੱਗਣੀ। ਤੂੰ ਮੇਰੀ ਘੈਂਟ ਬੇਬੇ ਆ, ਜਿਉਂਦਾ ਰਹਿ ਜਾ। ਰੋਕ ਦੇ, ਇੱਥੇ ਰੋਕ ਦੇ। ਰੋਕਦਾ ਰੋਕ ਦੇ ਭਰਾ, ਲੇਟ ਹੋ ਗਿਆ ਬਹੁਤ। ਉਹ ਗੱਲ ਸੁਣ, ਉਹ ਅੱਜ ਫੇਰ ਸੰਗਰਾਮ ਅਗਰ ਕੋਰਸ? ਉਹ ਯਾਰ ਤੈਨੂੰ ਪਤਾ ਤੇ ਹੈ ਸਾਰੀ ਗੱਲ ਦਾ, ਘਰ ਦੇ ਹਾਲਾਤ ਵੀ ਤੈਨੂੰ ਪਤਾ, ਹੋਰ ਮੈਨੂੰ ਸ਼ੌਂਕ ਥੋੜ੍ਹੀ ਨਾ ਸਿੰਗਰਾਂ ਪਿੱਛੇ ਕੋਰਸ ਲਾਉਣ ਦਾ। ਔਖਾ ਤੇਰਾ। ਆਹ ਫੜ ਕਾਪੀ ਮੇਰੀ ਲੈ ਜਾ, ਮਿਲਦੇ ਸ਼ਾਮ ਨੂੰ। ਓਕੇ ਲੈਣ ਆ ਜੀ, ਮਿਲਦੇ ਸ਼ਾਮ ਨੂੰ। ਦੇਬੇ। ਹਾਂ ਵੀਰ। ਉਹ ਮਨਜੀਤ ਦੀ ਚੱਕੀ ਹੈ ਨਾ? ਹਾਂ। ਉੱਥੋਂ ਆਟਾ ਚੱਕ ਲਿਆਈ? ਕੋਈ ਗੱਲ ਨਹੀਂ, ਠੀਕ ਹੈ, ਭੁੱਲੀ ਨਾ। ਉਹ ਨਾ ਨਾ। ਉਹ ਮੈਂ ਕਿਹਾ ਜੀ ਰੁਕਿਓ ਇੱਕ ਮਿੰਟ, ਰੁਕਿਓ। ਹਾਂ ਹੁਣ ਕੀ ਹੈ? ਹੁਣ ਕੀ ਆ? ਹਾਂ ਹਰ ਰੋਜ਼ ਆਪਣੀ ਦਵਾਈ ਖਾਣਾ ਭੁੱਲ ਜਾਂਦੇ ਹੋ, ਅੱਜ ਵੀ ਭੁੱਲ ਗਏ। ਚਲੋ ਮੂੰਹ ਖੋਲੋ, ਆ ਲਓ ਪਾਣੀ ਪਿਓ। ਇੰਨਾ ਖਿਆਲ ਨਾ ਰੱਖਿਆ ਕਰ, ਵਿਗੜ ਜਾਊਂਗਾ ਮੈਂ। ਭਰਜਾਈ ਇੱਕ ਗੱਲ ਪੁੱਛਣੀ ਸੀ ਤੈਨੂੰ। ਹਾਂ ਪੁੱਛ। ਕੀ ਸਾਰੀ ਤੀਵੀਆਂ ਤੇਰੀ ਤਰ੍ਹਾਂ ਆਪਣੇ ਘਰ ਵਾਲਿਆਂ ਦਾ ਇੰਨਾ ਖਿਆਲ ਰੱਖਦੀਆਂ? ਦੇਬੇ ਹਰ ਤੀਵੀਂ ਦਾ ਇਹ ਫਰਜ਼ ਹੁੰਦਾ ਹੈ, ਉਹਦਾ ਧਰਮ ਹੁੰਦਾ ਕਿ ਉਹ ਆਪਣੇ ਘਰ ਵਾਲੇ ਦਾ ਖਿਆਲ ਰੱਖੇ, ਉਹਦੀ ਸੇਵਾ ਕਰੇ। ਅੱਛਾ ਅੱਛਾ, ਨਾ ਤੂੰ ਕਾਹਤੇ ਪੁੱਛ ਰਿਹਾ? ਮੈਂ ਸੋਚ ਰਿਹਾ ਸੀ ਕਿ ਜੇ ਕਿਤੇ ਚੱਲ ਰਹਿਣ ਦੇ। ਹਾਂਜੀ, ਤੁਸੀਂ ਆਨੰਦ ਮਾਣ ਰਹੇ ਸੀ ਭੰਗੂ ਸਾਹਿਬ ਦੇ ਗੀਤਾਂ ਦਾ। ਫਰਮਾਇਸ਼ਾਂ ਬਹੁਤ ਹੈ ਪਰ ਸਮਾਂ ਬੜਾ ਘੱਟ ਹੈ, ਅਸੀਂ ਬਰਨਾਲੇ ਵੀ ਪ੍ਰੋਗਰਾਮ ਲਾਉਣ ਜਾਣਾ ਹੈ। ਸੋ ਇਸ ਪ੍ਰੋਗਰਾਮ ਦਾ ਅਖੀਰਲਾ ਗੀਤ ਲੈ ਕੇ ਤੁਹਾਡੇ ਰੂਬਰੂ ਹੋ ਰਹੇ ਨੇ, ਪੰਜਾਬ ਦੀ ਆਨ ਬਾਨ ਸ਼ਾਨ ਤੇ ਪੰਜਾਬ ਦੀ ਬੁਲੰਦ ਆਵਾਜ਼, ਧਰਮਵੀਰ ਭੰਗੂ। ਲਓ ਜੀ ਵੀਰਾਂ ਦੀ ਫਰਮਾਇਸ਼ ਤੇ ਆਪਣੀ ਆਉਣ ਵਾਲੀ ਟੇਪ ਦੀਆਂ ਚਾਰ ਲਾਈਨਾਂ ਤੁਹਾਡੇ ਰੂਬਰੂ ਕਰਨ ਲੱਗਾ, ਧਿਆਨ ਦੇਣਾ। ਮੋਨੇ ਦੂਜੇ ਕਲ ਚ ਚੱਕ ਲਾ। ਹਾਂ ਓਕੇ। ਹੋ ਵੇਖੋ ਨੀ ਵੇਖੋ ਨੀ, ਮੁੰਡਾ ਹੋ ਗਿਆ ਜੁਦਾਈ, ਦਾਈ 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 ਹੋ ਪੈ ਗਿਆ ਪਿੱਛੇ, ਇਹਨੇ ਸ਼ਰਮ ਹੀ ਲਾਈ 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 ਲਾਈ, ਉਹ ਕਹਿੰਦਾ ਤੇ ਜਹੀ ਕੁੜੀ ਕਿੱਥੋਂ ਲੱਭ ਜੂ, ਉਹ ਭੋਲੇ ਅੱਖ ਕਹਿੰਦਾ ਪੈੜਾ ਆ। ਰਿਆਜ਼ ਠੀਕ ਨਹੀਂ ਸੀ ਤੇਰਾ? ਰਿਆਜ਼ ਕਰਿਆ ਕਰੋ ਜੀ ਭਾਜੀ।
ਬਸ ਉਸਤਾਦ ਜੀ ਇੰਨੇ ਨਾ ਹੋਰ ਤੈਨੂੰ ਮੱਝ ਖੋਲਦੇ ਆਂ ਹੈ ਚੱਲ ਕਿੱਦਾਂ ਸਤਿ ਸ਼੍ਰੀ ਅਕਾਲ ਚਾਚਾ ਜੀ ਸਤਿ ਸ਼੍ਰੀ ਅਕਾਲ ਤੈਨੂੰ ਤਾਂ ਬੜੀ ਦੁਨੀਆ ਜਾਣਦੀ ਹੈ ਯਾਰ ਹੈ ਤੇਰੀ ਤਾਂ ਬੜੀ ਚੜਾਈ ਹੈ ਤੈਨੂੰ ਤਾਂ ਮੌਜਾਂ ਹੀ ਮੌਜਾਂ ਉਹ ਮੌਜਾਂ ਮੌਜਾਂ ਕਾਹਦੀਆਂ ਚਾਚਾ ਆਰਟਿਸਟ ਆ ਸੱਭਿਆਚਾਰ ਪ੍ਰੋਗਰਾਮ ਇਕੱਠੇ ਲਾਈਦਾ ਅੱਛਾ ਇੱਕ ਮਿੰਟ ਗੱਲ ਸੁਣ ਹਾਂਜੀ ਤੇਰੇ ਕੋਲ ਨੰਬਰ ਹੈ ਨਾ ਸਾਰੀਆਂ ਦਾ ਹੈ ਨੰਬਰ ਉਹ ਚਾਚਾ ਤੈਂ ਨੰਬਰ ਤੋਂ ਕੀ ਕਰਾਉਣਾ ਸਾਰੀਆਂ ਦੇ ਓ ਯਾਰ ਮੈਂ ਆਪਣੇ ਵਾਸਤੇ ਨਹੀਂ ਨੰਬਰ ਪੁੱਛ ਰਿਹਾ ਤੇਰੇ ਵਿਆਹ 'ਚ ਨਹੀਂ ਲੋੜ ਪੈਣੀ ਇਹਨਾਂ ਦੀ ਹੈ ਤੇਰਾ ਵਿਆਹ ਐਵੇਂ ਸੁੱਕਾ ਲਗਾ ਦਾਂਗੇ ਓ ਤੂੰ ਮਾਰ ਗੋਲੀ ਵਿਆਹ ਵੀ ਉਹਨੂੰ ਚੱਲ ਤੂੰ ਪਿੰਡ ਨੂੰ ਮੈਂ ਆਇਆ ਇਹਨੂੰ ਛੱਡ ਕੇ ਫਿਰ ਮੈਨੂੰ ਇੱਥੇ ਕਾਸ ਵਾਸਤੇ ਬੁਲਾਇਆ ਸੀਗਾ ਰੌਣਕ ਮੇਲਾ ਨਹੀਂ ਸੀ ਦਿਖਾਉਣਾ ਚੰਗਾ ਚਾਚਾ ਚੰਗਾ ਮੇਰੇ ਦੂਰ ਪਾਰ ਦੀ ਰਿਸ਼ਤੇਦਾਰੀ ਚੋਂ ਇੱਕ ਹੈ ਤਾਂ ਸਹੀ ਇੱਕ ਵਿਆਹ 'ਚ ਮਿਲੀ ਸੀ ਮੈਨੂੰ ਜੀਨ ਪਾਈ ਹੋਈ ਐਨਕਾਂ ਸ਼ੈਨਕਾਂ ਲਾਈਆਂ ਹੋਈਆਂ ਸੋਹਣੀ ਸੁਨੱਖੀ ਨਿਰੀ ਮਾਦਰੀ ਦੀਕਸ਼ਿਤ ਵਰਗੀ ਜੇ ਬੀਟੀ ਕੀਤੀ ਹੈ ਮਾਸਟਰ ਨਹੀਂ ਲੱਗੀ ਹੈ ਜੇ ਕਿਤੇ ਉਹ ਮੰਨ ਜਾਏ ਨਾ ਦੇ ਬਿਆ ਤਾਂ ਤੇਰੀ ਗੱਲ ਬਣ ਸਕਦੀ ਹੈ ਬਈ ਭਾਬੀ ਉਮਰ ਕਿੰਨੀ ਕੁ ਹੋ ਉਹਦੀ ਪਹਿਲਾਂ ਨਾ ਤੂੰ ਕੀ ਕਰਨਾ ਉਮਰ ਤੋਂ ਦਿਲ ਮੰਨਦਾ ਹੈ ਦੱਸ ਗੱਲ ਤੋਰਾਂ ਤੇਰੀ ਨਾ ਉਹੀ ਕਿਤੇ ਗੋਡੇ ਗੁੱਡੇ ਹੀ ਨਾ ਕੰਮ ਕਰਦੇ ਹੋਣ ਉਹਦੇ ਆਂਦੇ ਸਾਰੀ ਮੰਜੇ ਤੇ ਬਹਿ ਕੇ ਸੇਵਾ ਕਰਾਉਣ ਲੱਗ ਜਾਏ ਤੁਹਾਡੇ ਓਏ ਨਾ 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 ਇਹੋ ਜੀ ਕੋਈ ਗੱਲ ਨਹੀਂ ਹੈ ਅਗਲੀ ਰੋਜ਼ ਸਕੂਲੇ ਪੜ੍ਹਾਉਣ ਜਾਂਦੀ ਹੈ ਪੈਦਲ ਅੱਛਾ ਕਿਹੜੇ ਸ਼ਹਿਰ 'ਚ ਪੜ੍ਹਾਉਂਦੀ ਹੈ ਚੰਡੀਗੜ੍ਹ ਦੀ ਕੁੜੀ ਹੈ ਉੱਥੇ ਹੀ ਲੱਗੀ ਹੈ ਕਿਸੇ ਸਰਕਾਰੀ ਸਕੂਲ 'ਚ ਅੱਛਾ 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 ਪਰ ਜਾਈ ਉਹਨੂੰ ਤੇ ਬਸ਼ੱਕ ਤੂੰ ਰਹਿਣ ਹੀ ਦੇ ਨਾ ਕਿਉਂ ਵੇ ਮੁੰਡੇ ਕਹਿੰਦੇ ਆ ਕਿ ਚੰਡੀਗੜ੍ਹ ਦੀਆਂ ਕੁੜੀਆਂ ਤਾਂ ਅੱਤ ਹੁੰਦੀਆਂ ਅੱਤ 50,000 ਤੋਂ ਘੱਟ ਦਾ ਤਾਂ ਸੈੱਲ ਫੋਨ ਨਹੀਂ ਖਰੀਦਦੀਆਂ ਮਹੀਨੇ 'ਚ ਦੋ ਦੋ ਵਾਰ ਬਿਊਟੀ ਪਾਰਲਰ ਜਾਂਦੀਆਂ ਵਾਲ ਕਟਾਉਣ ਵਾਸਤੇ ਹਾਂ ਮੈਂ ਕਿੱਥੇ ਲਈ ਫਿਰੂੰਗਾ ਉਹਨੂੰ ਸਲੂਨਾਂ 'ਚ ਨਾ ਤੂੰ ਰਹਿਣ ਦੇ ਪਰਾਂ ਤੇਰੇ ਨੱਕ ਥੱਲੇ ਤਾਂ ਕੋਈ ਕੁੜੀ ਨਹੀਂ ਆਉਂਦੀ ਭਾਬੀ ਜੀ ਕੀ ਹੈ ਇੱਥੇ ਦੀ ਦੇਖ ਨਾ ਕੋਈ ਨੇੜੇ ਤੇੜੇ ਦੀ ਚੰਗਾ ਦੇਖਦੀ ਆ ਪੈਰੀ ਪੈਣਾ ਬਾਪੂ ਜੀ ਹੋਰ ਕਿਵੇਂ ਹੋ ਹੁਣ ਠੀਕ ਹੈ ਐ ਕਰੋ ਫਿਰ ਥਾਪੀ ਦੋ ਪੁੱਤ ਆਪਣੇ ਨੂੰ ਥਾਪੀ ਨੂੰ ਤੂੰ ਮੈਡਲ ਜਿੱਤ ਕੇ ਆਇਆ ਓ ਚਾਚਾ ਪਾਸ ਹੋ ਗਿਆ ਭਤੀਜ ਤੇਰਾ ਓ ਮੁਬਾਰਕਾਂ ਮੁਬਾਰਕਾਂ ਹਾਂਜੀ ਜਿਉਂਦਾ ਰਹਿ ਮੇਰਾ ਪੁੱਤ ਓਏ ਖੁਸ਼ ਕੀਤਾ ਓਏ ਆ ਜਾ ਪੁੱਤਰ ਮੇਰੇ ਸੀਨੇ ਠੰਡ ਪਾਤੀ ਤੂੰ ਹੁਣ ਖਵਾ ਲੱਡੂ ਲਓ ਬਾਪੂ ਜੀ ਵੀਰੇ ਤੂੰ ਸੱਚੀ ਪਾਸ ਹੋ ਗਿਆ ਹੋਰ ਕੀ ਤੇ ਮੇਰਾ ਲੱਡੂ ਇਹ ਤੇਰਾ ਇਹ ਤੇਰਾ ਲੈ ਵੀ ਜੱਟੀਏ ਕਰ ਮੂੰਹ ਮਿੱਠਾ ਯਾਰ ਪਾਸ ਹੋ ਗਿਆ ਹੁਣ ਯਾਰਾਂ ਨੇ ਲੱਗ ਜਾਣਾ ਨੌਕਰੀ ਤੇ ਤੂੰ ਤਿਆਰੀ ਖਿੱਚ ਲੈ ਇਹਨਾਂ ਹੱਥਾਂ 'ਤੇ ਮਹਿੰਦੀ ਲਾਉਣ ਦੀ ਇਹਨਾਂ ਬਾਹਾਂ 'ਚ ਸੁਹਾਗ ਚੂੜਾ ਪਾਉਣ ਦੀ ਅਤੇ ਜੱਟ ਨਾਲ ਲਾਵਾਂ ਲੈਣ ਦੀ
तक रूप तेरा ना रज दिया आँखा तक तक रूप तेरा ना रज दिया आँखा हो इस दिल नू चाहिए दिए तू इस दिल तक तक रूप तेरा नरज दिया खा नरज दिया खा तक तक रूप तेरा नरज दिया खा ना होवी तू खफा निभावी इक वफा दुख आण पावे लखा तक तक रूप तेरा नरज दिया तक तक रूप तेरा नरज दिया खा इंटरव्यू ली आया केड़ी इंटरव्यू नौकरी तो मिल गई जिन्हों मिलनी सी ऐ कि मैं नौकरी मिल गई पैसा है सिफारिश है नहीं है तो चलो इत्थों टैलेंट भी कोई चीज़ है वीरे मैं गल करदा तुहानू क्या नहीं चलो इत्थों अपना टैलेंट चको तो दफा हो जाओ ताडे वर्गे रोज फिरदे ने धक्के खांदे की सोचा फिर सोचन रह की गया सोचा सी नौकरी मिलूगी बापू का कर्जा लाऊंगा भैन का विह करूंगा सब खत्म हो गया कुछ ना कुछ तो करना पैना वीरे ऐ तो गल बननी नहीं वीरे की हुआ रो क्यों रही है होया की है रो क्यों रही है वीरे बापू
ਰਣਜੀਤ। ਹਾਂਜੀ ਬੇਬੇ। ਤੂੰ ਕਿੱਥੇ ਚੱਲਿਆ ਸਵੇਰੇ ਸਵੇਰੇ? ਕੱਲ ਇੱਕ ਪਾਸੇ ਲਾਉਣ ਚੱਲਿਆ ਬੇਬੇ ਅੱਜ। ਪਰ ਜਾ ਕਿੱਥੇ ਰਿਹਾ? ਦਰਬਾਰ ਸਾਹਿਬ ਚੱਲਿਆ ਬੇਬੇ, ਅੱਜ ਉਹਦੇ ਨਾਲ ਸਾਰਾ ਹਿਸਾਬ ਕਿਤਾਬ ਕਰਕੇ ਹੀ ਮੁੜੂੰਗਾ। ਜਾ ਮੇਰੇ ਪੁੱਤ, ਵੇਲੇ ਸਿਰ ਆ ਜਾਈ। ਠੀਕ ਆ ਬੇਬੇ, ਜਾ। ਹੇ ਮੇਰੇ ਅਕਾਲ ਪੁਰਖ ਸੱਚੇ ਪਾਤਸ਼ਾਹ, ਕੁੱਲ ਦੁਨੀਆ ਦੇ ਮਾਲਕ, ਤੇਰੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ। ਦੁਨੀਆ ਦੇ ਤਾਨੇ ਮਿਹਣੇ ਹੋਰ ਨਹੀਂ ਸਹੇ ਜਾਂਦੇ, ਸਾਡੀ ਜ਼ਿੰਦਗੀ ਦਾ ਕੋਈ ਮਕਸਦ ਨਹੀਂ। ਅੱਜ ਗੱਲ ਇੱਕ ਪਾਸੇ ਲਾ ਦੇ, ਜਾਂ ਤਾਂ ਸਾਨੂੰ ਸਾਡੀ ਜ਼ਿੰਦਗੀ ਦਾ ਮਕਸਦ ਦੇ ਦੇ, ਮੰਜ਼ਿਲ ਦੇ ਦੇ, ਨਹੀਂ ਤਾਂ ਚੱਕ ਲੈ। ਬਚ ਕੇ ਬਜ਼ੁਰਗੋ। ਉਹ ਕੀ ਹੋਇਆ, ਚਲੀਏ? ਉਹ ਯਾਰ ਬਜ਼ੁਰਗ ਸੀਗਾ ਨਾ ਉਹ। ਬਜ਼ੁਰਗ? ਕੀ ਹੋਇਆ ਬਜ਼ੁਰਗ ਨੂੰ? ਯਾਰ ਉਹਦੇ, ਉਹ ਬੋਲ ਕੀ ਹੋਇਆ? ਜਦ ਮੈਂ ਉਹਨੂੰ ਸਹਾਰਾ ਦਿੱਤਾ ਨਾ, ਹਾਂ, ਉਹਦੀ ਬਾਂਹ ਤੇ ਤਵੀਤ ਬੰਨਿਆ ਹੋਇਆ ਸੀ। ਤਵੀਤ ਸੀ? ਇਹ ਕਿੱਡੀ ਗੱਲ ਆ। ਉਹ ਤੂੰ ਕਮਲਾ ਹੋ ਗਿਆ, ਕੋਈ ਅੰਮ੍ਰਿਤਧਾਰੀ ਸਿੰਘ ਹੋ ਕੇ ਕਿਵੇਂ ਤਵੀਤ ਬਣ ਸਕਦਾ? ਉਹ ਕੁਛ ਨਹੀਂ ਹੋਇਆ, ਚੱਲ ਚੱਲੀਏ। ਓਏ ਆ ਜਾ ਯਾਰ। ਕੀ ਗੱਲ ਦੌੜ ਕਰਿਆ? ਉਹ ਯਾਰ ਉਹੀ ਬੰਦਾ ਸੀਗਾ ਤਵੀਤ ਵਾਲਾ। ਉਹ ਯਾਰ, ਤੂੰ ਉਹ ਤਵੀਤ ਵਾਲੇ ਬੰਦੇ ਤੋਂ ਕੀ ਲੈਣਾ? ਉਹ ਯਾਰ, ਤੂੰ ਆ ਜਾ ਬਸ। ਕਿੱਥੇ ਜਾਣਾ? ਸਰ, ਮੈਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ ਜੀ। ਅੱਛਾ। ਸਰ, ਮੈਂ ਹਰਿਮੰਦਰ ਸਾਹਿਬ ਮੱਥਾ ਟੇਕਣ ਗਿਆ ਸੀਗਾ ਜੀ, ਉੱਥੇ ਮੈਨੂੰ ਇੱਕ ਬਜ਼ੁਰਗ ਮਿਲਿਆ, ਉਹ ਪੌੜੀਆਂ 'ਚੋਂ ਸਲਿੱਪ ਕੀਤਾ ਅਤੇ ਮੈਂ ਉਹਨੂੰ ਸਹਾਰਾ ਦਿੱਤਾ। ਜਦੋਂ ਮੈਂ ਉਹਨੂੰ ਸਹਾਰਾ ਦਿੱਤਾ ਨਾ ਜੀ, ਸਰ ਉਹਦੀ ਬਾਂਹ 'ਤੇ ਤਵੀਤ ਬੰਨਿਆ ਹੋਇਆ ਸੀਗਾ ਜੀ। ਤਵੀਤ ਪਾਇਆ ਸੀ ਅਤੇ? ਉਹ ਅੰਮ੍ਰਿਤਧਾਰੀ ਸਿੰਘ ਸੀਗਾ ਜੀ। ਇੱਕ ਅੰਮ੍ਰਿਤਧਾਰੀ ਸਿੰਘ ਕਿੱਦਾਂ ਤਵੀਤ ਬੰਨ ਸਕਦਾ ਜੀ? ਉਹ ਕਾਕਾ, ਅੱਜ ਕੱਲ੍ਹ ਬਥੇਰੇ ਸਿੱਖ ਭਟਕੇ ਹੋਏ ਨੇ, ਤਵੀਤ ਪਾਉਂਦੇ ਨੇ, ਮਣੀ ਮਸਾਣ ਪੂਜਦੇ ਨੇ, ਪੰਡਤਾਂ ਕੋਲ ਜਾਂਦੇ ਨੇ, ਸਭ ਭਟਕੇ ਹੋਏ ਰਾਈ ਨੇ। ਇਹ ਵੀ ਹੋਣਾ ਕੋਈ ਭਟਕਿਆ ਹੋਇਆ ਰਾਈ? ਸਰ, ਤੁਸੀਂ ਮੇਰੀ ਗੱਲ ਨਹੀਂ ਸਮਝ ਰਹੇ ਹੈਗੇ ਜੀ। ਉਹ ਕਾਕਾ, ਮੇਰੀ ਗੱਲ ਸੁਣ, ਹੁਣ ਤੈਨੂੰ ਕੀ ਲੱਗਦਾ, ਮੈਂ ਜਾ ਕੇ ਉਹਦਾ ਤਵੀਤ ਲਵਾਂ? ਸਰ, ਤਵੀਤ ਲਵਾਉਣ ਦੀ ਗੱਲ ਨਹੀਂ ਹੈਗੀ ਜੀ, ਮੈਨੂੰ ਉਹ ਬੰਦਾ ਠੀਕ ਨਹੀਂ ਲੱਗਿਆ ਸਰ। ਉਹ ਕਾਕਾ, ਹਰਕਤਾਂ ਤਾਂ ਤੁਹਾਡੀਆਂ ਵੀ ਠੀਕ ਨਹੀਂ ਨੇ। ਸਰ, ਪਲੀਜ਼ ਸਾਡੀ ਗੱਲ ਤਾਂ ਸੁਣੋ। ਉਹ ਕਾਕਾ, ਤੂੰ ਮੇਰੀ ਗੱਲ ਸੁਣ, ਇਹੋ ਜਿਹਾ ਕੋਈ ਕਾਨੂੰਨ, ਕੋਈ ਧਾਰਾ ਨਹੀਂ ਬਣੀ ਏ ਜਿਹਦੇ ਤਹਿਤ ਮੈਂ ਲੋਕਾਂ ਦੇ ਤਵੀਤ ਲਵਾਉਂਦਾ ਫਿਰਾਂ, ਸਮਝਿਆ? ਸਰ, ਪਲੀਜ਼ ਜਾਓ ਨਾ, ਇੱਕ ਵਾਰ ਸਾਡੀ ਗੱਲ ਤਾਂ ਸੁਣ ਲਓ। ਜਾਓ ਨਾ ਸਰ, ਚਲੋ ਜਾਓ ਇੱਥੋਂ, ਚਲੋ। ਓਏ ਸੁੱਜਾ, ਕੱਢ ਇਹਨਾਂ ਨੂੰ, ਚਲੋ। ਬਸ, ਕਰਾਲੀ ਬੇਇੱਜ਼ਤੀ ਕਿ ਹੋਰ ਕਰਾਉਣੀ ਆ ਹਲੇ? ਉਹ ਇਹ ਤਾਂ ਮੈਨੂੰ ਅੜਬੀ ਬਹੁਤ ਲੱਗਦਾ ਹੈ, ਨਾਲੇ ਤੂੰ ਕੀ ਲੈਣਾ ਕਿਸੇ ਦੇ ਤਵੀਜ਼ ਪਾਏ ਤੋਂ? ਉਹ ਯਾਰ, ਤੂੰ ਤਾਂ ਮੇਰੀ ਗੱਲ ਸਮਝ, ਨਾਲੇ ਜੇ ਮੈਨੂੰ ਕੁਝ ਲੱਗਿਆ ਤਾਂ ਹੀ ਮੈਂ ਕਿਹਾ। ਉਹ ਚੰਗਾ ਭਰਾ, ਤੂੰ ਠੀਕ ਕਹਿ ਰਿਹਾ, ਚੱਲੀਏ ਹੁਣ ਐਵੇਂ। ਭਾਬੀ, ਉਹ ਭਾਬੀ ਕਿੱਥੇ ਆ ਤੂੰ? ਉਹ ਇੱਧਰ ਉੱਪਰ ਆ, ਕੀ ਗੱਲ ਹੋ ਗਈ, ਇਹਨਾਂ ਰੌਲਾ ਕਾਹਤੇ ਪਾਇਆ ਆ? ਓਏ, ਆ ਕੀ ਬਣਾ ਰਹੀ ਹੈ ਤੂੰ? ਆਪਣੇ ਦਿਓਰ ਲਈ ਮੂੰਗੀ ਦੀ ਦਾਲ ਦੀਆਂ ਬੜੀਆਂ ਬਣਾ ਰਹੀ ਹਾਂ। ਦਿਓਰ ਵਾਸਤੇ ਬੜੀਆਂ ਹੀ ਬਣਾਈ ਜਾਏ ਤੂੰ, ਕੋਈ ਜੋੜੀ ਨਾ ਬਣਾਈ ਦਿਓਰ ਦੀ? ਨਾ, ਉਹ ਵੀ ਬਣ ਜੂ, ਪਰ ਕੋਈ ਮਿਲੇ ਤਾਂ ਸਹੀ ਤੇਰੇ ਮੇਚ ਦੀ। ਮੇਚ ਨੂੰ ਕੀ ਹੈ ਭਾਬੀ, ਜੇ ਤੂੰ ਚਾਹੇ ਤਾਂ ਹੋ ਸਕਦਾ ਹੈ ਕੋਈ ਹੀਲਾ। ਭਾਬੀ, ਲੱਭ ਨਾ ਕੋਈ ਪਟੋਲੇ ਵਰਗੀ ਜਿਹੜੀ ਕੁੰਡ ਕੱਢ ਕੇ ਛਮ ਛਮ ਕਰਦੀ, ਪਹਿਲਾਂ ਪਾਉਂਦੀ ਫਿਰੇ ਵਿਹੜੇ 'ਚ। ਹਾਂ ਸੱਚ, ਨਾ ਪਹਿਲਾਂ ਤੋਂ ਯਾਦ ਆਇਆ, ਲੰਬੜਾਂ ਦੀ ਬਿਛਣੀ ਨੇ ਗੱਲ ਤਾਂ ਤੋਰੀ ਸੀ, ਪਰ ਚੱਲ ਰਹਿਣ ਦੇ। ਰਹਿਣ ਕਿਉਂ ਦੇ, ਦੱਸਣਾ ਭਾਬੀ। ਉਹ ਕੁੜੀ ਹਾਲੀ ਪੜ੍ਹਦੀ ਆ ਨਾ? ਮੈਂ ਬਾਂਦਰ ਹੈ ਜਿਹੜਾ ਕਿਤਾਬਾਂ ਪੜ੍ਹ ਦੂੰ ਉਹਦੀਆਂ? ਵਿਆਹ ਤੋਂ ਬਾਅਦ ਵੀ ਪੜ੍ਹਦੀ ਰਹੂੰਗੀ? ਗੱਲ ਤਾਂ ਤੇਰੀ ਠੀਕ ਆ, ਪਰ ਇਕੜਿੱਕਾ
आप ही गल तोड़दी आप ही अड़िक्का पा के बैठ जानी है। ले तू मैनू दस ना की कमी है मेरे देर च है। सोना सुनखा उच्चा लंबा डांग वर्गा गबरू दस तेरे अड़िक्का की है ना की दसा कुड़ी दी मानी है बेचारी दी ना माँ पे तो दोनों जीवन दे है बेचारी दे तेरे कुड़ी दी नजर कमजोर है। नहीं नजर भी पूरी है पर की एक लत लकड़ दी है बेचारी दी। हाँ अच्छा ना दस फिर चल रहन दे फिर बस पढ़िए ही पढ़ेंगे तू जोड़ी ना बनाई मेरी सतिकाल जी सतिकाल जा तू अले पैसे सॉरी भाई हेलो भाई वीरे गिर गया तेरा कुछ ओ हेलो भाई वीरे आ रह गया तेरा कुछ ओ भाई गल तो सुन ला यार नशेड़ी होने पैसे पूसे लभदे होने होर की कोई ना पुत्र तू अज साडे नाल थले पै जा आ जा तू ठीक ता है मैं ता ठीक हां मां अंदर चल ओ बीरे जद मैं है ना तैनू घबराण दी लोड़ नहीं है मैं जान दे दूं तेरी खातर कौन है थे हेलो रंजीत बोलदा हां जी कौन ए तैनू जानण दी लोड़ नहीं मैं की चाहना सुन एक कागज है तेरे कोल ਤੇ ਉਹ ਕੱਲ ਸ਼ਾਮ ਤੱਕ ਮੇਰੇ ਕੋਲ ਹੋਣਾ ਚਾਹੀਦਾ ਅੱਛਾ ਜੇ ਨਾ ਦਮਾ ਫੇਰ ਬਾਪੂ ਤੇਰਾ ਬਿਜਲੀ ਬੋਰਡ 'ਚ ਹੈ ਨਾ ਲੋਕਾਂ ਦੇ ਮੀਟਰ ਚੈੱਕ ਕਰਦਾ ਸਾਰਾ ਦਿਨ ਬਾਹਰ ਹੁੰਦਾ ਐਵੇਂ ਕਿਸੇ ਟਰੱਕ ਟਰੁੱਕ ਥੱਲੇ ਨਾ ਆ ਜਾਏ ਉਹ ਗੱਲ ਸੁਣੋ ਮੇਰੀ ਹੁਣ ਤੇ ਧਮਕੀਆਂ ਦੇਣ ਲੱਗਿਆ ਸਾਹਮਣੇ ਆ ਕੇ ਗੱਲ ਕਰ ਠੰਡ ਰੱਖ ਠੰਡ ਕਾਗਜ਼ ਕਿੱਥੇ ਤੇ ਕਦੋਂ ਪਹੁੰਚਾਉਣਾ ਉਹ ਮੈਂ ਤੈਨੂੰ ਫੋਨ ਕਰਕੇ ਦੱਸ ਦੂੰ ਹੈਲੋ ਹੈਲੋ ਬਸ ਕਰ ਹੁਣ ਅੰਦਰ ਇਹਨਾਂ ਵੜ ਜੀ ਇਹਦੇ ਉਹ ਯਾਰ ਇਹ ਤਾਂ ਕੋਰਾ ਹੈ ਨਹੀਂ ਇਹਦੇ 'ਚ ਕੁਛ ਵੀ ਉਹ ਯਾਰ ਉਹ ਤਾਂ ਮੈਨੂੰ ਵੀ ਪਤਾ ਹੈ ਕੋਰਾ ਪਰ ਰਾਤ ਘਰ ਬੰਦੇ ਪਏ ਸੀ ਉੱਪਰੋਂ ਸਵੇਰੇ ਧਮਕੀ ਭਰਿਆ ਫੋਨ
कोई ना कोई गल तो है भाई यार कितने कागज किसी साइंटिफिक तरीके ना तो नहीं बनया हो सकता है लाइट दे अगे आने शो हो तेन मैं कह दिया ही ना है नहीं कुछ ये पक्का तेन कोई भुलेखा पिया हैलो शामी 5 बजे हाल गेट की पिछली मार्केट च चल फोन रख ते पहुंच दे दे। तू मेरी वेट कर आना मैं मेरे इशारे का वेट करी ध्यान ना मैनू गलत ना समझ मैं सिर्फ इन्ना जानना चाहना कागज च है की देख मैं नहीं जानती तू कौन है पर मेरी सलाह तेनू यही है कि तू जिथों आया उत्थे वापस चला जा चला जाना दस दे कागज च की आ मेरी गल सुन ले मेरी एक हाक ते पूरा मल्ला इकट्ठा हो जूगा तेनू भी नहीं पता तेरा की हाल होएगा अच्छा जी फिर हाके मार के देख ला मेरी गल सुन ले अपने आप नू बचा ले ते चला जा इत्थों कागज च दस दे चले जाना मंजा मेरी गल वीरे चला जा अपने आपनू बचा ले इत्थों चला जा ठीक है यार हाथों निकल गया यार चल कोई ना लैटर अपने कोला
ਅੱਜ ਆਪਣੇ ਕਰਕੇ ਕੋਈ ਮਾਰਿਆ ਗਿਆ ਯਾਰ। ਮਾਰਿਆ ਗਿਆ ਪਰ ਆਪਾਂ ਤਾਂ ਨਹੀਂ ਨਾ ਮਾਰਿਆ। ਕਿਤੇ ਨਾ ਕਿਤੇ ਤਾਂ ਗਲਤੀ ਆਪਣੀ ਵੀ ਆ ਮਿੱਤਰਾ। ਇੱਕ ਗੱਲ ਦਾ ਤਾਂ ਯਕੀਨ ਹੋ ਗਿਆ ਮਿੱਤਰਾ ਕਿ ਜੋ ਵੀ ਹੈ ਬਹੁਤ ਵੱਡਾ। ਮੰਨਦਾ ਹੁਣ? ਕਹਿੰਦਾ ਸੀ ਮੈਂ ਕਿ ਕੋਈ ਨਾ ਕੋਈ ਗੱਲ ਜ਼ਰੂਰ ਆ। ਪਰ ਇੱਕ ਗੱਲ ਹੈ ਰਣਜੀਤ ਸੋਚਣ ਵਾਲੀ, ਜੇ ਉਹ ਇਹ ਕਾਗਜ਼ ਪਿੱਛੇ ਆਪਣੀ ਜਾਨ ਦੇ ਸਕਦੇ ਆ ਤਾਂ ਕਾਗਜ਼ ਨੂੰ ਪਾਉਣ ਲਈ ਕੀ ਨਹੀਂ ਕਰ ਸਕਦੇ। ਹੈਲੋ, ਗਲਤੀ ਬਹੁਤ ਵੱਡੀ ਗਲਤੀ, ਸਜ਼ਾ ਮਿਲੂਗੀ ਸਜ਼ਾ। ਬਾਲਣ ਇਕੱਠਾ ਕਰਨਾ ਸ਼ੁਰੂ ਕਰ ਲੈ, ਤੇਰੇ ਟੱਬਰ ਦਾ ਇੱਕ ਜੀ ਘਟਣ ਵਾਲਾ। ਹੈਲੋ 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 ਕਿਹਦਾ ਫੋਨ ਸੀ? ਉਹਨਾਂ ਦਾ ਹੀ ਸੀ। ਭਾਬੀ ਜੀ, ਭਾਬੀ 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 ਜੀ, ਉਹ ਕੀ ਹੈ? ਫਿਰ ਕਰ ਲਈ ਗੱਲ। ਕਿਹੜੀ ਗੱਲ? ਉਹੀ ਜਿਹੜੀ ਤੂੰ ਉਦਣ ਕਹਿੰਦੀ ਸੀ। ਮੈਂ ਕੀ ਕਿਹਾ ਸੀ? ਤੂੰ ਕਹਿੰਦੀ ਨਹੀਂ ਸੀ ਉਦਣ ਬਈ ਜਿਹਦੇ ਉਹ ਕੀ ਆ ਹਲਾਈ ਰੱਖਿਆ ਜਿਹੜੀ ਛੱਡੀ? ਉਹ ਅੱਛਾ ਅੱਛਾ ਅੱਛਾ, ਉਹ ਕਪੂਰਥਲੇ ਵਾਲੀ। ਉਦਣ ਤਾਂ ਕੋਟ ਕਪੂਰਾ ਕਹਿ ਰਹੀ ਸੀ। ਹਾਂ ਫੇਰ ਕਰ ਲਈ ਗੱਲ ਜੇ ਬਣੀ ਤਾਂ ਨਾ। ਉਦਣ ਤਾਂ ਬੜਾ ਕਹਿੰਦਾ ਫਿਰਦਾ ਸੀ ਕੀ ਕਰਨੀ ਹੈ ਛੱਡੀ ਛਡਾਈ। ਨਹੀਂ ਪਰ ਭਾਬੀ, ਹੁਣ ਮੇਰਾ ਦਿਮਾਗ ਕਹਿੰਦਾ ਹੈ ਕਿ ਜੇ ਉਸ ਵਿਚਾਰੀ ਨੂੰ ਉਹਦੇ ਘਰ ਵਾਲੇ ਨੇ ਛੱਡਤਾ ਤਾਂ ਇਹਦੇ ਵਿੱਚ ਉਹਦਾ ਕੀ ਕਸੂਰ ਹੈ? ਨਾਲੇ ਉਹ ਨਿੱਕੀ ਨਿਆਣੀ ਵੀ ਪਲਜੋ ਤੇਰੇ ਹੱਥਾਂ ਚ। ਠੀਕ ਹੈ ਕਰਦੀ ਹੈ ਗੱਲ, ਫਿਰ ਵਜਵਾ ਦੇ ਵਾਜੇ ਪੀਪਣੀ। ਪਰ ਫੇਰ ਤੂੰ ਮੁੱਕਰੀ ਨਾ। ਨਹੀਂ ਮੁੱਕਰਦਾ, ਸੌਂ ਲੱਗੇ ਸੌਂ ਲੱਗੇ ਤੇਰੀ। ਦੇਖ ਸਤਵੀਰ ਜੀ, ਸਰ ਕੱਲ ਫਤਿਹਵਾਲ ਟਰਾਂਸਫਾਰਮਰ ਲੱਗ ਜਾਣਾ ਚਾਹੀਦਾ ਹੈ। ਬਸ ਲੋਡ ਹੋ ਰਿਹਾ ਸਰ, ਜਲਦੀ ਰਖਵਾ ਦਿੱਤਾ ਜਾਏ। ਵੈਰੀ ਗੁੱਡ, ਖਿਆਲ ਰੱਖਣਾ ਮੈਂ ਕਿਸੇ ਵੀ ਤਰ੍ਹਾਂ ਦਾ ਬਹਾਨਾ ਨਹੀਂ ਸੁਣਾਗਾ। ਠੀਕ ਹੈ ਸਰ, ਕੱਲ ਹਰ ਹਾਲ ਵਿੱਚ ਟਰਾਂਸਫਾਰਮਰ ਲੱਗ ਜਾਵੇ ਜੀ ਸਰ। ਠੀਕ ਹੈ, ਹੁਣ ਮੈਂ ਚੱਲਦਾ। ਕੀ ਹੋਇਆ, ਕੀ ਹੋਇਆ ਪੁੱਤ? ਬੇਬੇ ਤੂੰ ਇਸ ਟਾਈਮ ਇੱਥੇ? ਉਹ ਤੈਨੂੰ ਸੁੱਤੇ ਨੂੰ ਦੇਖ ਰਹੀ ਸੀ ਬਸ। ਲੱਗਦਾ ਤੂੰ ਕੋਈ ਮਾੜਾ ਸੁਪਨਾ ਦੇਖਿਆ। ਪਤਾ ਨਹੀਂ ਬੇਬੇ, ਅੱਜ ਕੱਲ੍ਹ ਨੀਂਦ ਨਹੀਂ ਆਉਂਦੀ ਹੈਗੀ ਚੱਜ ਨਾਲ। ਬੇਬੇ ਤੂੰ ਮੈਨੂੰ ਉਹੀ ਲੋਰੀ ਸੁਣਾ ਜਿਹੜੀ ਛੋਟੇ ਹੁੰਦੇ ਨੂੰ ਸੁਣਾਉਂਦੀ ਹੁੰਦੀ ਸੀ। ਚੰਗਾ ਠੀਕ ਹੈ, ਸੁਣਾਉਂਦੀ ਹਾਂ ਤੈਨੂੰ। ਸਦਾ ਮਾਣੇ ਤੂੰ ਠੰਡੀਆਂ ਛਾਵਾਂ, ਸਦਾ ਮਾਣੇ ਤੂੰ ਠੰਡੀਆਂ ਛਾਵਾਂ, ਇਹੋ ਮੰਗਦੀ ਮੈਂ ਰੱਬ ਤੋਂ ਦੁਆਵਾਂ। ਵੀਰੇ ਦੁੱਧ ਪੀ ਲੈ। ਕਿਉਂ ਮੇਰੇ ਲਈ ਲਕੋ ਲਕੋ ਕੇ ਦੁੱਧ ਲਿਆਉਂਦੀ ਰਹਿੰਦੀ ਹੈ ਫਿਰ ਗਾਲਾਂ ਖਾਂਦੀ ਹੈ? ਗਾਲਾਂ ਦੀ ਪਰਵਾਹ ਨਹੀਂ ਮੈਨੂੰ, ਵੀਰੇ ਦੀ ਹੈ। ਕੀ ਗੱਲ ਵੀਰੇ, ਬੜਾ ਉਦਾਸ ਲੱਗਦਾ। ਨਹੀਂ ਭੈਣ ਮੇਰੀਏ, ਬਸ ਬਾਪੂ ਦੀ ਯਾਦ ਆ ਗਈ, ਉਹਦੇ ਸੁਪਨੇ ਪੂਰੇ ਕਰਨੇ ਨੇ, ਵਿਆਹ ਕਰਨਾ ਤੇਰਾ। ਮੈਂ ਨਹੀਂ ਜਾਣਾ ਆਪਣੇ ਵੀਰੇ ਨੂੰ ਕਿਤੇ ਛੱਡ ਕੇ, ਸਮਝ ਲੱਗ ਗਈ? ਹੈ ਕਮਲੀ ਨਾ ਹੋਵੇ ਕਿਉਂ ਨਹੀਂ ਜਾਣਾ? ਆਈ ਹਾਂ ਰਣਜੀਤ। ਉਹ ਯਾਰ ਉਹਨਾਂ ਦਾ ਫੋਨ ਆਇਆ ਸੀ, ਛੇਤੀ ਆ ਜਾ ਤੂੰ। ਚੱਲ ਆ ਗਿਆ ਮੈਂ। ਪੁੱਤ
ਤੈਨੂੰ ਚੰਗੀ ਤਰ੍ਹਾਂ ਪਤਾ ਜਗ੍ਹਾ ਹੀ ਆ। ਹਾਂ ਜਗ੍ਹਾ ਤਾਂ ਹੀ ਆ, ਤੈਨੂੰ ਇੰਨਾ ਪਤਾ ਕੀ ਕਰਨਾ। ਹਾਂ ਹਾਂ ਮੈਂ ਸਾਂਭਲੂਗਾ, ਤੂੰ ਚੱਲ ਚੱਲ। ਲੰਗਰ ਹਾਲ, ਦੁੱਖ ਪੰਜਨੀ ਬੇਰੀ, ਦਰਸ਼ਨੀ ਦਿਓੜੀ ਤੇ ਅਕਾਲ ਤਖ਼ਤ। ਯਾਰ ਮੈਂ ਇਹਨਾਂ ਚੋਂ ਇੱਕ ਬੰਦੇ ਨੂੰ ਪਹਿਲਾਂ ਕਿਤੇ ਦੇਖਿਆ। ਕਿੱਥੇ ਕਿੱਥੇ ਦੇਖਿਆ? ਉਹ ਹਾਂ, ਇਹ ਉਹੀ ਲੈਟਰ ਵਾਲਾ ਬੰਦਾ ਜਿਹੜਾ ਮੇਰੇ ਨਾਲ ਬਾਜ਼ਾਰ 'ਚ ਟਕਰਾਇਆ ਸੀ। ਇਹਦਾ ਉੱਥੇ ਲੈਟਰ ਡਿੱਗਿਆ। ਇਹਦਾ ਲੈਟਰ ਦੇਣ ਲਈ ਮੈਂ ਇਹਦੇ ਮਗਰ ਭੱਜਿਆ ਅਤੇ ਮੈਨੂੰ ਦੇਖ ਕੇ ਡਰ ਕੇ ਭੱਜ ਗਿਆ ਸੀ ਇਹ। ਇਹਦਾ ਮਤਲਬ ਹੈ ਕਿ ਇਸ ਬੰਦੇ ਨੇ ਤੈਨੂੰ ਪਹਿਲਾਂ ਕਿਤੇ ਦੇਖਿਆ। ਕਿੱਥੇ ਦੇਖਿਆ? ਚੱਲ ਆ ਜਾ। ਇਹੀ ਜਗ੍ਹਾ ਸੁਚਿਆ ਜੀ। ਜਨਾਬ ਵੇਖ, ਆਓ ਵੀ, ਚਲੋ ਆ ਜਾਓ। ਆ ਗਏ ਜੀ। ਦੋ ਜਣੇ ਐਨੂੰ ਜਾਵੜੋ, ਇੱਕ ਇੱਧਰ ਦੀ ਹੋ ਜੇ। ਤੂੰ ਇੱਧਰ ਆ ਜਾ ਮੇਰੇ ਵਾਲੇ ਪਾਸੇ। ਜੀ ਵੇਖ ਜੀ ਸਰ, ਚਲੋ। ਓਏ ਓ ਮੁੰਡਿਆ ਜੀ, ਧਿਆਨ ਨਾਲ ਲੱਭਣਾ। ਹਾਂਜੀ। ਓਏ ਕੋਈ ਕੋਨਾ ਛੱਡਣਾ ਨਹੀਂ ਹੈ ਜੀ ਜਨਾਬ। ਓਏ ਵੇਖੋ ਧਿਆਨ ਨਾਲ ਸਰ, ਸਾਰਾ ਸਮਾਨ ਉੱਤੇ ਥੱਲੇ ਕਰਕੇ ਵੇਖੋ। ਸਹੀ ਕਮਰਾ ਹੈ ਯਾਰ, ਇੱਥੇ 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 ਨਕਸ਼ਾ ਲੱਗਿਆ ਸੀ ਜੀ ਸਰ। ਉਹ ਬੰਦਾ ਸਰ, ਇੱਥੇ ਬੰਦਾ ਉਹ ਖੜਿਆ ਸੀ, ਅਸੀਂ ਆਪਣੀ ਅੱਖਾਂ ਨਾਲ ਇਸ ਖਿੜਕੀ 'ਚੋਂ ਦੇਖਿਆ ਸਰ। ਬਹੁਤ ਸਾਰਾ ਸਮਾਨ ਸੀ ਸਰ ਇੱਥੇ। ਸਰ ਇਹ ਤਾਂ ਸਾਰਾ ਨਕਸ਼ਾ ਹੀ ਬਦਲ ਗਿਆ ਜੀ। ਹਾਂ ਹਾਂ ਸਰ। ਹਾਂ ਬਈ ਸੁੱਚਾ, ਲੱਭਿਆ ਕੋਈ? ਉਹ ਨਾ ਜਨਾਬ, ਬੰਦਾ ਇੱਥੇ ਘਟਾ ਲੱਭਣਾ। ਮੁਸ਼ਕਿਲ ਇੰਨਾ ਮਾਰਦਾ ਵੀ ਬੰਦਾ ਊਂ ਮਰ ਜੇ। ਨਾਲੇ ਜਨਾਬ ਗੱਲ ਗੁੱਲ ਕੁਛ ਨਹੀਂ ਹੈਗੀ, ਵਿਹਲੇ ਹੈ, ਕੰਮ ਕੋਈ ਹੈ ਨਹੀਂ, ਇੰਟਰਟੇਨਮੈਂਟ ਕਰਦੇ ਫਿਰਦੇ ਆ। ਕਿਉਂ ਬਈ, ਇੱਥੇ ਤਾਂ ਕੋਈ ਨਹੀਂ। ਸਰ ਯਕੀਨ ਕਰੋ ਜੀ ਸਾਡਾ, ਅਸੀਂ ਖੁਦ ਆਪਣੀ ਅੱਖਾਂ ਨਾਲ ਉੱਥੇ ਖੜ ਕੇ ਦੇਖਿਆ ਜੀ, ਇੱਥੇ ਹੀ ਸੀ ਉਹ। ਉਹ ਖੜ ਕੇ ਦੇਖਿਆ ਤੇ ਕਿੱਥੇ ਨੇ? ਸਰ ਅਸੀਂ ਸੱਚ ਕਹਿ ਰਹੇ ਹਾਂ, ਉਹ 6 ਬੰਦੇ ਸੀ ਸਰ, 6 ਬੰਦੇ। ਪਰ ਉਹ 6 ਦੇਖਣ ਨੂੰ ਸਰਦਾਰ ਲੱਗਦੇ ਸੀ ਜੀ, ਪਰ ਉਹ ਸਰਦਾਰ ਹੈ ਨਹੀਂ ਸੀ। ਹਾਂ ਸਰ, ਉਹ ਸਰਦਾਰ ਹੈ ਨਹੀਂ ਸੀ, ਬਣੇ ਹੋਏ ਸੀ ਸਰ। ਤੁਹਾਡੀ ਸਾਲਿਓ ਸ਼ੁਦਾਈ ਕਰ ਛੱਡਿਆ। ਕਦੇ ਕਹਿੰਦੇ ਉਹ ਮੁਸਲਮਾਨ ਸੀ, ਕਦੇ ਕਹਿੰਦੇ ਉਹ ਸਰਦਾਰ ਸੀ। ਉਹ ਸਾਲਿਓ, ਤੁਹਾਡੇ ਤਾਂ ਬਿਆਨ ਹੀ ਨਹੀਂ ਰਲਦੇ ਨੇ। ਹਰ ਤੀਜੇ ਦਿਨ ਬੁੱਥੀ ਚੁੱਕ ਕੇ ਥਾਣੇ ਚਲੇ ਆਉਂਦੇ ਹੋ, ਪੁਲਿਸ ਵਿਹਲੀ ਬੈਠੀ ਹੈ। ਝੂਠ ਨਹੀਂ ਜੀ। ਚੁੱਪ ਓਏ ਸਾਲਿਓ, ਕੰਨ ਖੋਲ ਕੇ ਸੁਣ ਲਓ। ਜੇ ਅੱਜ ਤੋਂ ਬਾਅਦ ਥਾਣੇ ਦੇ ਨੇੜੇ ਤੇੜੇ ਵੀ ਨਜ਼ਰ ਆਏ ਨਾ,
ते साले ऐसा कुटापा चाड़ू के हाथ ला ला के वेखोगे। सर चुप होए, चल सुजा, चलो बंदे बन जाओ बंदे, संग्रांद आने वाली है। साली समझ नहीं आ रही यार के गए कित्थे हो। निशान भी इत्थे है, बहुत चलाक ने। एक गल इन्नी छोटी नहीं वीरे जिन्नी आपां समझ रहे हैं। वो तो ठीक है पर साढ़े ते विश्वास कौन करूँ, आपां इह साबित किदां करांगे? वो नहीं मैनू पता पर गल हुण गुरु घर दी आ गई मित्रा। नौकरी चाहिदी सी ना आपां नूं, समझ लै लाती ड्यूटी उहने। चलिए वाह खालसा वाहिगुरु जी की फतेह। होर सुनाओ जी की हाल चाल? चढ़दी कला जी। अच्छा मैनेजर साहब वो एग्रीमेंट तैयार हो गया? मैं तो किन्ने दिन का तैयार किया है जी, बस तुहाडे दस्तखतां दी लोड़ है। लियाओ जी लियाओ, आपां हुणे कुग्गी मार देने जी। एक बारी पढ़ते लो सरदार जी। किदां दी गल्लां करदे हो तुसीं, पढ़न दी की लोड़ है? ये तो गुरु घर की सेवा है जी, किसे किसे नूं नसीब हुंदी है। लाओ फिर वाहिगुरु दा नाम, मारो कुग्गी। आ लो जी। लियाओ जी पाओ सरदार जी सरोपा जी। ओ जी ये दी की लोड़ है जी, ये तो गुरु घर की बख्शिश है जी। बोले सोनिहाल सत श्री अकाल, वाहेगुरु जी का खालसा वाहेगुरु जी की फतेह। सत श्री अकाल जी। सत श्री अकाल। सत श्री अकाल जी। सत श्री अकाल जी। करना किया जिन्हें रात खाया ना मंजल ते भी आपे पचाऊ। हुण ते उत्ते डोरी आ विरिया, वही करूगा सब ठीक। ओ देखी हुई है? हाँ यारे उन शियां चो एक क्या खड़े दी तोड़ ते गोडा रखदा मैं। अजे नहीं अजे देने आ, बहुत संगत है इत्थे, शाम हो लैण दे करदे दा लाज। दुकान बंद होगी रणजीत, मैं जिदा ही इशारा करा टेंपू लेके पहुंच जाई। आ जा चल। ਕਿੱਥੇ ਲੈ ਕੇ ਆਇਓ ਤੇ ਤੁਸੀਂ ਚਾਹੁੰਦੇ ਕੀ ਹੋ? ਦੇਖ ਬਹੁਤੀਆਂ ਗੱਲਾਂ ਕਰਨ ਦਾ ਟਾਈਮ ਨਹੀਂ ਮੇਰੇ ਕੋਲ, ਤੇਰਾ ਪਲਾਨ ਕੀ ਆ? ਬੰਦੇ ਦਾ ਪੁੱਤ ਬਣ ਕੇ ਦੱਸ ਦੇ। ਪਲਾਨ ਕਿਹੜਾ ਪਲਾਨ? ਮੈਨੂੰ ਕੁਛ ਨਹੀਂ ਸਮਝ ਆ ਰਿਹਾ। ਦੇਖ ਮੇਰਾ ਦਿਮਾਗ ਨਾ ਖਰਾਬ ਕਰ, ਤੂੰ ਚੰਗੀ ਤਰ੍ਹਾਂ ਜਾਣਦਾ ਮੈਂ ਸੁਣਨਾ ਕੀ ਚਾਹੁੰਦਾ। ਮੈਨੂੰ ਕੁਛ ਨਹੀਂ ਪਤਾ ਤੁਸੀਂ ਕੀ ਚਾਹੁੰਦੇ ਹੋ। ਓਏ ਬੋਲ, ਐ ਨਹੀਂ ਬੋਲਣਾ ਇਹਨੇ, ਬੋਲ ਓਏ। मैंने कुछ नहीं पता। दस की प्लान है? मैं कह ना मैंने कुछ नहीं पता। बोल ला पूछ ला, जेडे साहब नाल तू इनू कसुन मारया ना, इन्हें नहीं उठना सवेर तक। ओ तैनू किन्नी वारी क्या है ना मारया कर। ओ पतंदर ओए ता दस दो भैया ने कीता की है। ओ तू चुप कर ओए। शिंदे तू चल, तेरा बापू फिकर करदा होना। हां भाई। ओ भाई सच बापू, मैं चलदा भाई। चल चल चल। हेलो। हाँ बेबे। तू किथे है पुत, ना तेरा कोई फोन ना तेरी कोई खबर। ओ बेबे मैं ते गरतेज ना शिंदे कोले शहर आए सी, एदी भैण दा विआह सी, फिर इन्हें धक्के नाल इत्थे रख लिया, बस एक दो दिन च आ जाना बेबे। पर पुत तू दस के ता जांदा, ना तेरे कोल कपड़े ना पैसा धेला। ओ पैसे हैगे आ बेबे मेरे कोले, तू फिकर ना कर, बस आके मिलदे आ एक अद्धे दिन च। चल ठीक है, तू अपना ख्याल रखी ते फोन करदा रही मैनू। ओके बेबे
ਸਤਿ ਸ਼੍ਰੀ ਅਕਾਲ। ਠੀਕ ਹੈ ਪੁੱਤ। ਦੇਖ ਅਜੇ ਵੀ ਟਾਈਮ ਹੈ ਤੇਰੇ ਕੋਲ, ਸੱਚ ਸੱਚ ਦੱਸ ਦੇ, ਨਹੀਂ ਤੇ ਬੋਲ ਬੋਲ ਬੋਲ। ਉਹ ਬਸ ਕਰ ਸਾਲਾ, ਮਰੇ ਨਾ ਜਾਵੇ ਕਿਤੇ। ਐ ਨਹੀਂ ਇਹਨੇ ਮੰਨਣਾ ਤੇਰੀ। ਬੋਲ ਦੇ ਸਾਲਾ, ਬੋਲਦਾ ਹੀ ਨਹੀਂ, ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ। ਪਰ ਪਤਾ ਲਾਉਣਾ ਵੀ ਜ਼ਰੂਰੀ ਆ ਵੀਰੇ ਕਿ ਇਹਨਾਂ ਦਾ ਪਲਾਨ ਹੈ ਕੀ। ਆ ਗਏ? ਹਾਂਜੀ ਭਾਜੀ। ਹਰਨੇਕ ਦਾ ਪਤਾ ਲੱਗਿਆ? ਨਾ ਭਾਜੀ, ਉਹ ਤੇ ਰਾਤ ਦਾ ਹੀ ਘਰੇ ਨਹੀਂ ਪਹੁੰਚਿਆ। ਮੈਂ ਦੁਕਾਨ ਵੱਲ ਵੀ ਗੇੜਾ ਮਾਰਿਆ, ਉਹ ਵੀ ਬੰਦ ਹੈ। ਫਿਰ ਗਿਆ ਕਿੱਥੇ? ਉਹ ਜ਼ਮੀਨ ਖਾ ਗਈ ਜਾਂ ਸਮਾਨ ਨਿਕਲ ਗਿਆ? ਫੋਨ ਚਾਲੂ ਹੋਇਆ ਉਹਦਾ? ਨਾ ਭਾਜੀ, ਫੋਨ ਵੀ ਬੰਦ ਹੈ। ਮੈਨੂੰ ਤਾਂ ਕੋਈ ਗੜਬੜ ਲੱਗਦੀ ਹੈ। ਜੇ ਕੱਲ੍ਹ ਤੱਕ ਉਹਦਾ ਪਤਾ ਨਾ ਲੱਗਿਆ ਤਾਂ ਪੂਰਾ ਪ੍ਰੋਗਰਾਮ ਬਦਲ ਦਿਓ। ਜੀ ਭਾਜੀ। ਹੋਰ ਕੋਈ ਹੁਕਮ ਭਾਜੀ? ਉਹੀ ਨਹੀਂ ਹੈਗਾ ਸਜਾਵਟ ਤੇ ਆਤਿਸ਼ਬਾਜ਼ੀ ਦੀ ਫ੍ਰੀ ਸੇਵਾ ਹੈ ਤਾਂ ਉਹੀ, ਪਰ ਦਰਬਾਰ ਸਾਹਿਬ ਦੀ ਲਾਈਟਿੰਗ ਦੀ ਤੇ ਆਤਿਸ਼ਬਾਜ਼ੀ ਦੀ ਸੇਵਾ ਇਹਨੇ ਕੋਲ ਲਈ ਹੈ। ਤੈਨੂੰ ਕਿਹਾ ਕੁਛ ਨਾ ਕੁਛ ਨਾ ਕੁਛ ਵੱਡਾ। ਹਰਨੇਕ ਦਾ ਕੁਛ ਨਹੀਂ ਪਤਾ ਚੱਲਿਆ ਭਾਜੀ, ਲੱਗਦਾ ਇੰਟੈਲੀਜੈਂਸੀ ਦਾ ਹੱਥ ਹੈ। ਮੈਨੂੰ ਤਾਂ ਡਰ ਹੈ ਕਿਤੇ ਸਾਡਾ ਮਿਸ਼ਨ। 10 ਸਾਲ, 10 ਸਾਲ ਲੱਗ ਕੇ ਮੈਨੂੰ ਇੱਥੇ ਤੱਕ ਪਹੁੰਚਣ ਲਈ, ਆਪਣਾ ਵਕਾਰ ਬਣਾਉਣ ਲਈ, ਇਸ ਸ਼ਹਿਰ 'ਚ ਆਪਣੀ ਜਗ੍ਹਾ ਬਣਾਉਣ ਲਈ। 10 ਸਾਲ ਹੋ ਗਏ ਮੈਂ ਆਪਣੇ ਪਰਿਵਾਰ ਦਾ ਚਿਹਰਾ ਨਹੀਂ ਵੇਖਿਆ। ਉਹਨਾਂ ਦੀਆਂ ਉਡੀਕਦੀਆਂ ਨਜ਼ਰਾਂ ਅੱਜ ਵੀ ਮੈਨੂੰ ਯਾਦ ਨੇ। ਆਉਣ ਤੋਂ ਪਹਿਲਾਂ ਕਹਿ ਕੇ ਆਇਆ ਸੀ ਕਿੰਨਾ ਕੁਛ ਕਰੂੰਗਾ ਤੁਹਾਡੇ ਲਈ ਕਿ 7 ਪੁਸ਼ਤਾਂ ਬੈਠ ਕੇ ਖਾ ਸਕਣਗੀਆਂ, ਤੇ ਤੂੰ ਓਏ ਭੁੱਲ ਗਿਆ ਸਭ ਕੁਛ ਹੈਂ? ਕਾਚੀ 'ਚ ਆਟੋ ਚਲਾਉਂਦਾ ਸੀ, ਅੱਜ ਬੱਸਾਂ ਦਾ ਮਾਲਕ ਬਣਿਆ ਬੈਠਾ, ਤੇ ਤੂੰ ਓਏ ਪਛਾਬ 'ਚ ਛੋਟਾ ਜਿਹਾ ਢਾਬਾ ਸੀ, ਅੱਜ ਕੀ ਨਹੀਂ ਤੇਰੇ ਤੇ ਤੇਰੇ ਪਰਿਵਾਰ ਕੋਲ ਸਭ ਕੁਛ ਮਿਲਿਆ, ਸਭ ਨੂੰ ਮਿਲਿਆ। ਔਰ ਤਿਉੜੀਆਂ ਨਹੀਂ ਚਾਹੀਦੀਆਂ, ਮੂੰਹ ਪਰ ਕਰ, ਭੁੱਲ ਜਾਓ ਭੁੱਲ ਜਾ, ਵਾਪਸੀ ਦਾ ਕੋਈ ਰਸਤਾ ਨਹੀਂ। ਅਸੀਂ ਇੰਨੀ ਦੂਰ ਨਿਕਲ ਆਏ ਹਾਂ, ਜੇਕਰ ਜ਼ਰਾ ਜੀ ਵੀ ਗਲਤੀ ਹੋਈ ਨਾ, ਨਾ ਉਹ ਚਿਹਰੇ ਰਹਿਣਗੇ, ਨਾ ਉਹ ਪਰਿਵਾਰ ਤੇ ਨਾ ਉਹ ਅੱਖਾਂ। ਆ ਜਾ ਓਏ ਓਏ, ਅੱਖਾਂ ਖੋਲ ਓ ਬਾਈ, ਆ ਜਾ ਆ ਲੋ ਪ੍ਰਸ਼ਾਦੇ ਤੇ ਕੱਪੜੇ, ਆ ਬਦਲ ਲਓ ਇਹਨਾਂ ਕੱਪੜਿਆਂ ਨੂੰ ਬਾਈ, ਮੁਸ਼ਕ ਮਾਰੇ ਜਾਂਦੇ ਆ, 3 ਦਿਨ ਹੋ ਗਏ। ਤੇ ਬੋਲਿਆ ਕੁਛ ਬਾਈ ਇਹ? ਓਏ ਇਹਨੇ ਬੋਲਣ ਜੋਗਾ ਛੱਡਿਆ, ਕਸੂਨ ਮਾਰਿਆ ਕਿ ਥੋੜਾ ਜਿਹੜਾ ਹੁਣ ਤੱਕ ਨਹੀਂ ਉੱਠਿਆ। ਨਾਲੇ ਬਾਈ ਮੈਂ ਤਾਂ ਇਹ ਕਹਿਣਾ ਇਹਨੂੰ ਇੱਥੋਂ ਲੈ ਜਾਓ, ਜੇ ਮੇਰੇ ਬਾਪੂ ਨੂੰ ਪਤਾ ਲੱਗਿਆ ਨਾ ਉਹਨੇ ਮੈਨੂੰ ਘਰੋਂ ਬਾਹਰ ਕੱਢ ਦੇਣਾ। ਦੱਸ ਹਾਂ ਹਾਂ, ਇਹਦੇ ਬਾਪੂ ਨੇ ਘਰੋਂ ਬਾਹਰ ਕੱਢ ਦੇਣਾ। ਉਹ ਕਿਧਰ ਨਹੀਂ ਮਰਨ ਲੱਗਿਆ ਇਹ, ਵਿਖਾ ਇਹਨੂੰ ਪਿਓ ਦੀ ਫੋਟੋ। ਬੋਲ ਓਏ, ਉਹ ਪਛਾਣ ਬੋਲ ਬਾਈ, ਇਹਦੀ ਥੋੜ੍ਹੀ ਜਿਹੀ ਸੇਵਾ ਹੋਰ ਕਰਨੀ ਪੈਣੀ ਆ, ਇਹ ਫੇਰ ਬੋਲੂਗਾ। ਬਾਈ ਮੈਨੂੰ ਇੱਕ ਗੱਲ ਦੱਸੋ, ਇਹਨੇ ਕੀਤਾ ਕੀ ਆ ਬਾਈ? ਬੋਲ, ਬਹੁਤ ਢੀਠ ਹੈ ਸਾਲਾ, ਇੰਨਾ ਸ਼ਤਰੌਲ ਫਿਰਿਆ ਹੈ, ਕੁਛ ਕਿਹਾ ਨਹੀਂ। ਬਾਈ ਤੁਸੀਂ ਕੋਈ ਪੁੱਠਾ ਪੰਗਾ ਤਾਂ ਨਹੀਂ ਕਰੇ ਬਾਈ? ਬਾਈ ਬਾਈ ਪਰਵਾਹ ਨਾ ਕਰ, ਕੋਈ ਪੁੱਠਾ ਪੰਗਾ ਨਹੀਂ ਹੈਗਾ ਬਾਈ। ਡਾਲਰ ਬਾਈ ਸਹੀ ਕਹਿ ਰਿਹਾ, ਕੋਈ ਪੁੱਠਾ ਪੰਗਾ ਨਹੀਂ। ਬੰਦ ਕਰਦੀ ਜਾਂਦਾ, ਹਾਂ ਹਾਂ ਕਰ, ਚੱਲ
ਚੰਨ ਬੋਲ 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 ਅਬ ਬੋਲ ਹਰਪਾਲ ਜੀ ਭਾਜੀ ਏਦਾਂ ਦੀ ਚੀਜ਼ ਬਣਾਈ ਜਿਹਦੀ ਆਵਾਜ਼ ਦਿੱਲੀ ਤੱਕ ਸੁਣੇ ਰਣਜੀਤ ਆ ਲੜੀਆਂ ਕਿੱਥੋਂ ਆਉਣ ਹੁੰਦੀਆਂ ਚੱਲ ਆ ਜਾ ਦੇਖੀਏ ਹਾਂਜੀ ਵੀਰ ਜੀ ਹਾਂ ਜਗਜੀਤ ਤੂੰ ਆਇਆ ਨੀ ਹਜੇ ਤੱਕ ਬਸ ਵੀਰ ਜੀ ਕੰਮ ਹੋ ਗਿਆ ਮੈਂ ਆ ਰਿਹਾ ਛੇਤੀ ਉਹ ਜਲਦੀ ਆ ਨਿਕਲਣਾ ਹੈ ਆਪਾਂ ਹਾਂ ਜਲਦੀ ਆ ਚੰਗਾ ਜੀ ਲੰਗਰਹਾਲ ਦੁੱਖ ਭਰਨੀ ਪੈਰੀ ਅਕਾਲ ਤਖ਼ਤ ਸਾਹਿਬ ਆਹੀ ਜਗ੍ਹਾ ਆਹੀ ਜਗ੍ਹਾ ਹੈ ਆਹੀ ਜਗ੍ਹਾ ਲੱਭ ਲੱਭ ਇੱਥੇ ਹੀ ਆ ਇਹੀ ਲੱਗਦਾ ਪਰ ਹੁਣ ਆਪਾਂ ਇਹਨੂੰ ਡਿਫਿਊਜ਼ ਕਿਵੇਂ ਕਰੀਏ ਇਹ ਆਪਣੇ ਵੱਸ ਦੀ ਗੱਲ ਨਹੀਂ ਹੈ ਵੀਰਿਆ ਬਾਕੀ ਦੇ ਬੰਬ ਲੱਭ ਕੇ ਆਪਾਂ ਨੂੰ ਗੁਰੂ ਘਰ ਤੋਂ ਦੂਰ ਲੈ ਕੇ ਜਾਣੇ ਪੈਣੇ ਆ ਅਤੇ ਇਹ ਕੰਮ ਆਪਾਂ ਨੂੰ ਜਕਾਰੇ ਤੋਂ ਪਹਿਲਾਂ ਕਰਨਾ ਪੈਣਾ ਪਰ ਦਰਬਾਰ ਸਾਹਿਬ ਤਾਂ ਵੀਰੇ ਜਕਾਰਾ ਲੱਗਦਾ ਹੀ ਨਹੀਂ ਪਰ ਅਕਾਲ ਤਖ਼ਤ ਸਾਹਿਬ ਲੱਗਦਾ ਜਦੋਂ ਦਰਬਾਰ ਸਾਹਿਬ ਅਰਦਾਸ ਹੁੰਦੀ ਹੈ ਉਸ ਤੋਂ 5 ਮਿੰਟ ਬਾਅਦ ਅਕਾਲ ਤਖ਼ਤ ਸਾਹਿਬ ਅਰਦਾਸ ਹੁੰਦੀ ਹੈ ਅਤੇ ਫਿਰ ਜਕਾਰਾ ਲੱਗਦਾ ਗੁਰੂ ਘਰ ਨੂੰ ਬਚਾਉਣਾ ਵੀਰਿਆ ਟਾਈਮ ਆਪਣੇ ਕੋਲ ਘੱਟ ਹੈ ਚੱਲ ਚੱਲੀਏ ਚੱਲ ਚੱਲ ਜਗਜੀਤ ਅਜੇ ਤੱਕ ਨਹੀਂ ਆਇਆ ਫੋਨ ਲਾ ਯਾਰ ਉਹਨੂੰ ਜੀ ਭਾਈ ਕੀ ਹੋਇਆ ਚੱਕ ਨਹੀਂ ਰਿਹਾ ਇੱਧਰ ਲੈ ਆਈ ਯਾਰ ਚੱਕ ਨਹੀਂ ਰਿਹਾ ਉਹ ਨਹੀਂ ਚੱਕ ਰਿਹਾ ਸੁਖਿੰਦਰ ਜੀ ਜਲਦੀ ਜਾ ਕੇ ਚੈੱਕ ਕਰੋ ਤੂੰ ਵੀ ਜਾ ਜੀ ਭਾਜੀ ਫੋਨ ਕਰਦੀ ਮੈਨੂੰ ਜੀ ਹੈ ਠੀਕ ਹੈ ਭਾਜੀ ਤੂੰ ਉੱਧਰ ਦੇਖ ਮੈਂ ਆਇਆ ਉਹ ਬੈਗ ਦੇਖ ਰਿਹਾ ਬਹੁਤ ਚਿਰ ਦਾ ਉੱਥੇ ਟੰਗਿਆ ਸੰਗਤਾਂ ਆ ਰਹੀਆਂ ਇਸ਼ਨਾਨ ਕਰਕੇ ਜਾ ਰਹੀਆਂ
पर कोई बैग लेके नहीं जा रहा। चला बैग इतरा दे, नहीं तो उन्होंने शक हो जूगा। चल चलिए। जगजीत, जगजीत, हाँ बोल। वीर जी, जगजीत, जगजीत की होया? जगजीत नु वीर जी, जगजीत नु किसी ने मारता ते समान भी गायब है। की क्या समान भी गायब है? इहदा मतलब ओ उत्थे पहुंच गए ने। मेरी गल ध्यान ना सुन जी, सारियां जगह ते जाके चंगी तरह चेक कर ते लब उहनां नु। मिशन फेल नहीं होना चाहिदा। ठीक है वीर जी। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਇਸ ਔਖੀ ਘੜੀ ਦੇ ਵਿੱਚ ਸਾਡੀ ਮਦਦ ਕਰੋ, ਮਿਹਰ ਕਰੋ ਸਾਡੇ ਤੇ, ਮਦਦ ਕਰੋ ਮੇਰੇ ਮਾਲਕ। ਕੋਈ ਰਸਤਾ ਦਿਖਾਓ ਸਾਨੂੰ, ਕਿਰਪਾ ਕਰੋ, ਇੱਕ ਤੁਹਾਡਾ ਹੀ ਸਹਾਰਾ। ਕਿਰਪਾ ਕਰੋ ਸਾਡੀ, ਸਾਨੂੰ ਇਸ ਔਖੀ ਘੜੀ 'ਚੋਂ ਬਾਹਰ ਕੱਢੋ, ਇਹ ਸੰਕਟ ਦੂਰ ਕਰੋ, ਇੱਕ ਤੁਹਾਡਾ ਹੀ ਆਸਰਾ ਜੀ, ਮਿਹਰ ਕਰੋ ਬਾਬਿਓ। हाँ बोल। हेलो वीर जी, चक्कर पै गया। चक्कर पै गया? देखो पंजनी बेरी वाला समान भी गायब है ते लंगर हाल वाला भी। की कह रहा तू? सही कह रहा पाजी। जो मैं कह रहा ध्यान से सुन। जी पाजी।
ਇੰਨਾ ਸੌਖਾ ਨਹੀਂ, ਸਾਡੀਆਂ ਜੜ੍ਹਾਂ ਨੂੰ ਪਟਣਾ ਇੰਨਾ ਸੌਖਾ ਨਹੀਂ। ਬਸ ਚੰਦ ਪਲ ਹੋਰ ਤੇ ਫਿਰ ਲੱਗਦਾ ਇਤਿਹਾਸ ਤੋਂ ਜਾਣੂ ਨਹੀਂ ਹੈ ਤੂੰ। ਪੰਨੇ ਫਰੋੜ ਕੇ ਦੇਖ ਪੰਨੇ, ਜਦ ਕਦੇ ਕਿਸੇ ਜ਼ਾਲਮ ਨੇ ਸਾਡੇ ਗੁਰੂ ਘਰ ਵੱਲ ਮਾੜੀ ਅੱਖ ਨਾਲ ਝਾਕਣ ਦੀ ਕੋਸ਼ਿਸ਼ ਕੀਤੀ ਹੈ, ਮਿੱਟੀ 'ਚ ਰੋਲ ਕੇ ਰੱਖ ਦਿੱਤਾ ਹੈ, ਮਿੱਟੀ 'ਚ। ਅੱਜ ਇਸ ਦਰਦ ਦੀ ਸਹੁੰ ਲੱਗੇ ਤੈਨੂੰ ਪਾੜ ਕੇ ਰੱਖ ਦੂੰ। ਉਠੋ ਦਰਬਾਰ ਸਾਹਿਬ ਅਰਦਾਸ ਸ਼ੁਰੂ ਹੋ ਗਈ ਹੈ, ਹੁਣ ਅਕਾਲ ਤਖਤ ਸਾਹਿਬ ਅਰਦਾਸ ਸ਼ੁਰੂ ਹੋਣੀ ਹੈ। ਆਪਣੇ ਕੋਲ ਟਾਈਮ ਬਹੁਤ ਘੱਟ ਹੈ, ਚੱਲ ਛੇਤੀ ਚੱਲ। ਮੈਂ ਤੁਹਾਡਾ ਗੋਲੀ ਮਾਰ ਦੂੰ, ਇੱਧਰ ਉੱਧਰ ਕੀ ਚਾਹੀਦੇ ਹੋ, ਇਹਨੂੰ ਥੱਲੇ ਰੱਖ।
ਓਏ ਗੱਲ ਸੁਣ ਮੇਰੀ ਓਏ ਰੱਖ ਇਹਨੂੰ ਇਹਨੂੰ ਥੱਲੇ ਰੱਖ ਸਰ ਤੁਸੀਂ ਸਾਨੂੰ ਗਲਤ ਸਮਝ ਰਹੇ ਹੋ ਜੀ ਵਿਸਫੋਟਕ ਥੱਲੇ ਰੱਖ ਸਾਡੀ ਗੱਲ ਤਾਂ ਸੁਣੋ ਓ ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ ਦੇਖ ਜੇ ਤੂੰ ਕੋਈ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਮੈਂ ਤੇਰੇ ਗੋਲੀ ਮਾਰ ਦੂੰ ਸਰ ਸਾਡੀ ਗੱਲ ਤਾਂ ਸੁਣੋ ਓ ਤੁਸੀਂ ਸੁਣਦਾ ਕਿਉਂ ਨਹੀਂ ਗੋਲੀ ਮਾਰ ਦੂੰ ਮੈਂ ਤੁਹਾਡੇ ਥੱਲੇ ਰੱਖ ਇਹਨੂੰ ਸਰ ਪਲੀਜ਼ ਸਰ ਮੈਂ ਤੇਰੇ ਗੋਲੀ ਮਾਰ ਦੂੰ ਓਏ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਪੁੱਤ ਤੇਰੀ ਪਹਿਲਾ ਮੁਬਾਰਕਾਂ ਬਹੁਤ ਬਹੁਤ ਵਧੀਆ ਤੈਨੂੰ ਚੰਗੀ ਹੈ ਤੂੰ ਠੀਕ ਹੈ ਗੁਰਮੀਤ ਥੈਂਕ ਯੂ ਸੋ ਮੱਚ ਡਾਂਟਿਆ ਸੀ ਕੋਈ ਗੱਲ ਨੀ ਅਸੀਂ ਮੰਮੀ ਨੂੰ ਜੇਲ੍ਹ ਚ ਪਾ ਦਿਆਂਗੇ ਦਰਬਾਰ ਸਾਹਿਬ ਦੇ ਬਾਹਰ ਜਿੱਥੇ ਹੋਣੇ ਹੋਣੇ ਪੰਜਾਬ ਪੁਲਿਸ ਨੇ ਦੋ ਅੱਤਵਾਦੀਆਂ ਨੂੰ ਮਾਰ ਮੁਕਾਇਆ ਇੱਕ ਬਹੁਤ ਹੀ ਵੱਡੀ ਮੰਦਭਾਗੀ ਘਟਨਾ ਹੋਣ ਤੋਂ ਬਚ ਗਈ ਹੈ ਮੇਰੀ ਜਾਣਕਾਰੀ ਤੋਂ ਪਤਾ ਚੱਲਿਆ ਕਿ ਇਹ ਅੱਤਵਾਦੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੇ ਇਰਾਦੇ ਨਾਲ ਆਏ ਸੀ ਪਰ ਪੁਲਿਸ ਨੇ ਐਨ ਮੌਕੇ ਤੇ ਦੋਨਾਂ ਨੂੰ ਮਾਰ ਮੁਕਾਇਆ ਪਰ ਇਸ ਘਟਨਾ ਵਿੱਚ 5-6 ਸ਼ਰਧਾਲੂਆਂ ਦੀ ਮੌਤ ਹੋ ਗਈ ਇਹ ਅੱਤਵਾਦੀ ਕੌਣ ਨੇ ਤੇ ਕਿਸ ਗਰੋਹ ਨਾਲ ਸੰਬੰਧ ਰੱਖਦੇ ਨੇ ਇਸ ਬਾਰੇ ਹਲੇ ਪੁਖਤਾ ਜਾਣਕਾਰੀ ਨਹੀਂ ਮਿਲੀ ਤਾਜ਼ਾ ਜਾਣਕਾਰੀ ਲਈ ਮੇਰੇ ਨਾਲ ਜੁੜੇ ਰਹੋ ਕੈਮਰਾਮੈਨ ਹਰਪ੍ਰੀਤ ਦੇ ਨਾਲ ਮੈਂ ਰਾਜਵੀਰ PTC ਨਿਊਜ਼ ਅੰਮ੍ਰਿਤਸਰ ਗੁਰਮੀਤ ਓਏ ਸੁਚਾ ਚਲ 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 ਛੇਤੀ ਚਲ ਚਲ ਆ ਜਾ ਛੇਤੀ ਆਓ ਲਾਵੇ ਜੋ ਤਵਾਜ਼ੇ ਕਰੋ ਰੋੜੇ ਦਾ ਤੇ ਪਿਆ ਉੱਤੇ ਤੇ ਤੇ ਬਾਤ
दो दिनों दे विच पिंड छड़ के चला जा नहीं तो जुत्तियां मार मार के पिंडों कढ़ांगे कौम दे गद्दारां दे टपरां लई साडे पिंड विच कोई जगह नहीं ओ एडी गंदी कुख एडी गंदी औलाद ओ तुसी जिस थाली विच खादा उसे विच ही छेक कीता गुरु घर दे गद्दारां लई साडे पिंड विच कोई जगह नहीं निकलो बाहर ओए तुसी बाहर निकलो इस पिंड विच तुहानू हुण रहण नहीं दिता जाऊगा शर्म आनी चाहिए तुहानू गुरु घर दे गद्दारो बाहर निकलो ओए हुण नहीं बचदे नहीं हुण नहीं बचदे नहीं माड़े दड़ा गए माड़े नहीं चाड़ता चल कंजर ने पाती पाती इस सिर च सवा नहीं नक बड़ा के रखता सांडा दरबार साहब ते हमला है वे पापिया वे केड़े जोग पला होगा वे तोटा अने होनी बच दे नी मार मार ता सिर पाड़ देने ने अपने हाय वे रब्बा केड़े कुछ छाल मारो मैं जाके जनाब ओ ने ओ पांच शरदालू जेड़े इन्ना अतवादियां ने मारे पांच नहीं छे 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 नहीं जनाब पांच ही आ जी एक छेवा भी है लबो छेवे ना लबो सामने चला टकोई रुकोई सामने लाइन चला ना ना हाँ जी सर किसी दे भी शक होए सर चक के अंदर सुट देना जी सर दरबार साहब तो ये हमले दी उस घटना ने सिख कौम दे हिरदे नूं पूरी तरह विलुंदर के रख दिता इस मंदभागी घटना करके लोकां दे विच बहुत जनाब रोटी खा लेंदे जिस करके जगह जगह ते जुलूस कढे जा रहे ने ते नारेबाजी भी कीती जा रही है गुस्से विच आए लोकां ने कौम दे गद्दारां दे पुतले साड़े ते उहनां दे घरां विच पथराव भी कीता बिगड़ते हालात देख के पूरे पंजाब विच अलर्ट किया गया है बाकी इस हमले की पूरी जानकारी हाले तक सामने नहीं आई कि उन्होंने दोहां ने सिख होने के बावजूद गुरु घर से हमला करके कौम दे नाल गद्दारी क्यों की इन्हां दोहां अतवादियों के परिवारों नाल गल करने की कोशिश की गई पर उन्होंने मीडिया सामने आने तो साफ इनकार कर दिता कौम की मांग है कि इन्होंने दोहां गद्दारों ने Thank you.
ਪੈਰਾਂ ਦੀ ਮਿੱਟੀ ਨਾ ਛੱਡੀ ਸ਼ੇਰਿਆ, ਮੈਂ ਬਸ ਪਹੁੰਚਿਆ। ਓਏ ਛੇਤੀ ਕਰ ਸੁਜਾ, ਚਾਬੀ ਦੇ, ਚਲ ਆ ਜਾ ਗੱਡੀ ਕੱਢੋ, ਆ ਜਾ ਛੇਤੀ ਗੱਡੀ ਕੱਢੋ। ਜਿਹਨੂੰ ਮੇਰੇ ਦੋਸਤ ਚੱਕ ਕੇ ਲਿਆਏ ਸੀਗੇ ਸਰ, ਕੋਈ ਨਾ ਕੋਈ ਤਾਂ ਗੱਲ ਹੈ ਜਿਹੜੀ ਇਹਨੂੰ ਪਤਾ ਹੈ, ਦੱਸਦਾ ਨਹੀਂ ਸਰ। ਮੇਰੇ ਦੋਸਤ ਬੇਕਸੂਰ ਨੇ ਸਰ, ਬੇਕਸੂਰ। ਮੈਨੂੰ ਪਤਾ ਹੈ ਕਾਕਾ, ਮੈਨੂੰ ਸਭ ਪਤਾ ਹੈ। ਓਏ ਕਮਲਿਆ, ਤੂੰ ਇਹ ਫੋਨ ਕਰਕੇ ਨਾ ਮੇਰੀ 84 ਕੱਟ ਦੇ। ਤੈਨੂੰ ਪਤਾ ਨਹੀਂ ਤੂੰ ਕਿੰਨਾ ਵੱਡਾ ਅਹਿਸਾਨ ਕੀਤਾ ਮੇਰੇ ਤੇ। ਬਹੁਤ ਕੁੱਟਿਆ ਸਰ ਇਹਨੂੰ, ਬਹੁਤ ਕੁੱਟਿਆ, ਪਰ ਕੁਝ ਨਹੀਂ ਬੋਲਦਾ ਸਰ। ਬੋਲੋ ਹੁਣ, ਬੋਲੋ ਤੋਤੇ ਵਾਂਗੂ ਬੋਲੋ। ਚੱਲ ਸੁਚਾ ਚੱਕ ਨਾ। ਜੀ ਜਨਾਬ। ਸੁਚੇ, ਛੇਤੀ ਨਾਲ ਸ਼ੁਰੂ ਹੋ ਜਾ। ਜਿੰਨਾ ਇਹ ਸ਼ੁਰੂ ਹੋ ਗਿਆ ਨਾ, ਸੌ ਰੱਬ ਦੀ ਮੈਂ ਰੁਕਣਾ ਕੋਈ ਨਹੀਂ ਹੋ। ਬਸ਼ੀਰ ਮੁਹੰਮਦ, ਪਿੰਡ ਜਨੂਰ, ਜ਼ਿਲ੍ਹਾ ਕਰਾਚੀ, ਪਾਕਿਸਤਾਨ। ਜਨਾਬ, ਸਾਨੂੰ ਮਿਸ਼ਨ ਦਿੱਤਾ ਗਿਆ ਸੀ ਕਿ ਦੀਵਾਲੀ ਵਾਲੇ ਦਿਨ ਹਰਿਮੰਦਰ ਸਾਹਿਬ 'ਤੇ ਬਲਾਸਟ ਕਰਕੇ ਸਿੱਖਾਂ ਦਾ ਕਤਲੇਆਮ ਕੀਤਾ ਜਾਵੇ, ਤਾਂ ਜੋ ਹਿੰਦੂ ਸਿੱਖ ਮੁਸਲਮਾਨ ਏਕਤਾ ਵਿੱਚ ਫੁੱਟ ਪਵੇ, ਇਹਨਾਂ ਨੂੰ ਆਪਸੀ ਲੜਾਇਆ ਜਾਵੇ, ਇੱਥੋਂ ਦੀ ਸ਼ਾਂਤੀ ਭੰਗ ਕੀਤੀ ਜਾਵੇ, ਇਸ ਦੇ ਟੁਕੜੇ ਕੀਤੇ ਜਾਣ ਜੋ ਬਲੂ ਸਟਾਰ 'ਤੇ, ਬਲੂ ਸਟਾਰ 'ਤੇ ਨਾ ਹੋ ਸਕੇ ਨਾ, ਆਪਾਂ ਉਹ ਕਰਨਾ ਚਾਹੁੰਦੇ ਸੀ। ਜਨਾਬ, ਇਹ ਤਾਂ ਮੁਸਲਮਾਨ ਹੈ। ਓਏ, ਮੁਸਲਮਾਨ ਹੋ ਹੀ ਨਹੀਂ ਸਕਦਾ। ਜਿਸ ਘਰ ਨੂੰ, ਜਿਸ ਦਰ ਨੂੰ ਉਡਾਉਣ ਦੀ ਇਹਨਾਂ ਨੇ ਸਾਜ਼ਿਸ਼ ਕੀਤੀ, ਉਹਦੀ ਨਹੀਂ, ਇੱਕ ਮੁਸਲਮਾਨ ਫਕੀਰ ਸਾਈਂ ਮੀਆਂ ਮੀਰ ਦੇ ਰੱਖੀ ਸੀ। ਓਏ, ਕਾਹਦਾ ਮੁਸਲਮਾਨ, ਇਹਨਾਂ ਨਾ ਕੋਈ ਧਰਮ ਹੈ, ਨਾ ਕੋਈ ਦੀਨ ਇਮਾਨ। ਓਏ, ਇਹ ਤਾਂ ਚੰਦ ਪੈਸਿਆਂ ਦੀ ਖਾਤਰ, ਕੁਝ ਝੂਠੇ ਸੁਪਨਿਆਂ ਦੀ ਖਾਤਰ ਕੁਝ ਵੀ ਕਰ ਸਕਦਾ ਹੈ। ਇਹੋ ਜਿਹੇ ਚੰਦ ਲੋਕਾਂ ਕਰਕੇ ਅਸੀਂ ਆਪਣਿਆਂ ਤੋਂ ਦੂਰ, ਬਹੁਤ ਦੂਰ ਹੁੰਦੇ ਚਲੇ ਜਾਂਦੇ। ਕਿਉਂ, ਕਦ ਤੱਕ? ਗੱਦਾਰ ਨਹੀਂ ਸੀ ਉਹ, ਗੱਦਾਰ ਨਹੀਂ ਸੀ, ਸ਼ਹੀਦ ਨੇ ਆਪਣੀ ਜਾਨ ਵਾਰ ਕੇ ਗੁਰੂ ਘਰ ਦੀ ਰਾਖੀ ਕਰਦੇ ਕਰਦੇ ਕੁਰਬਾਨ ਹੋ ਗਏ। ਧੰਨ ਹੈ ਉਹ ਮਾਂ ਜਿਹਨੇ ਇਹੋ ਜਿਹੇ ਸੂਰਮਾ ਜੰਮੇ। ਅਸੀਂ ਰਿਣੀ ਹਾਂ ਉਸ ਮਾਂ ਦੇ, ਉਸ ਪਿਤਾ ਦੇ, ਉਸ ਪਰਿਵਾਰ ਦੇ, ਔਰ ਹਮੇਸ਼ਾ ਰਿਣੀ ਰਹਾਂਗੇ। ਔਰ ਜੇ ਕੋਈ ਉਸ ਦਰ ਵੱਲ ਮਾੜੀ ਨਜ਼ਰ ਚੁੱਕੇਗਾ, ਉਹ ਸਾਨੂੰ ਬਰਦਾਸ਼ਤ ਨਹੀਂ ਮਨਜ਼ੂਰ ਸਾਨੂੰ। ਔਰ ਇਹ ਸੂਰਮਿਆਂ ਨੇ ਇੱਕ ਵਾਰ ਫੇਰ ਸਾਬਿਤ ਕਰਤਾ ਹੈ
ਗੁਰੂ ਦੇ ਦਰ ਵੱਲ ਮਾੜੀ ਨਜ਼ਰ ਚੁੱਕਣ ਵਾਲੇ ਦੀ ਅੱਖ ਕੱਢਣ ਦਾ ਦਮ ਅੱਜ ਵੀ ਰੱਖਣੇ ਸੀ। ਮਾਂ ਨੇ ਸਾਨੂੰ ਗੁਰੂ ਦੀ ਇਸ ਫੌਜ ਤੇ ਮਾਂ ਨੇ ਸਾਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਿਵੇਂ ਕਿ SHO ਜਰਾਵਰ ਸਿੰਘ ਵੱਲੋਂ ਹੁਣੇ ਖੁਲਾਸਾ ਕੀਤਾ ਗਿਆ ਹੈ ਕਿ ਗੁਰਤੇਜ ਤੇ ਰਣਜੀਤ ਗੱਦਾਰ ਨਹੀਂ ਸਨ, ਬਲਕਿ ਇਹਨਾਂ ਨੇ ਆਪਣੀ ਜਾਨ ਨੂੰ ਕੁਰਬਾਨ ਕਰਦੇ ਹੋਏ ਗੁਰੂ ਘਰ ਦੀ ਰਾਖੀ ਕੀਤੀ। ਅਗਰ ਇਹ ਮੰਦਭਾਗੀ ਘਟਨਾ ਹੋ ਜਾਂਦੀ ਤਾਂ ਹੋ ਸਕਦਾ ਕਿ ਦੇਸ਼ ਭਰ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਭਾਈਚਾਰੇ ਦੇ ਵਿੱਚ ਕਾਫੀ ਦੰਗਾ ਫਸਾਦ ਹੋ ਸਕਦਾ ਸੀ। ਸੋ ਇਹਨਾਂ ਨੌਜਵਾਨਾਂ ਵੱਲੋਂ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਸ ਮੰਦਭਾਗੀ ਘਟਨਾ ਨੂੰ ਹੋਣ ਤੋਂ ਬਚਾਇਆ। ਕੈਮਰਾਮੈਨ ਤੁਲਸੀ ਮਹਿਰਾ ਨਾਲ ਦਿਲਜੀਤ ਸਿੰਘ, PTC ਨਿਊਜ਼, ਅੰਮ੍ਰਿਤਸਰ। ਮੈਂ ਪ੍ਰਣਾਮ ਕਰਦਾ ਪੰਜਾਬ ਦੀ ਇਸ ਪਾਕ ਪਵਿੱਤਰ ਧਰਤੀ ਨੂੰ। ਮੈਂ ਪ੍ਰਣਾਮ ਕਰਦਾ ਉਹਨਾਂ ਮਾਵਾਂ ਦੀਆਂ ਕੁੱਖਾਂ ਨੂੰ ਜਿਨ੍ਹਾਂ ਐਸੇ ਬਹਾਦਰ ਸੂਰਮਿਆਂ ਨੂੰ ਜਨਮ ਦਿੱਤਾ। ਉਹਨਾਂ ਦੀ ਕੁਰਬਾਨੀ ਸਦਕੇ ਅੱਜ ਸਾਡੀ ਕੌਮ ਦਾ ਸਿਰ ਫਖਰ ਨਾਲ ਉੱਚਾ ਹੋਇਆ। ਸ਼ਹੀਦਾਂ ਦੇ ਸਰੀਰ ਪਹੁੰਚ ਚੁੱਕੇ ਨੇ, ਸਾਰੇ ਆ ਕੇ ਦਰਸ਼ਨ ਕਰ ਲਓ। ਮੇਰਾ ਪੁੱਤ ਆ ਗਿਆ, ਮੇਰਾ ਪੁੱਤ ਆ ਗਿਆ, ਮੇਰਾ ਪੁੱਤ ਆ ਗਿਆ। ਤੂੰ ਤੇ ਕਹਿੰਦਾ ਸੀ ਬਾਪੂ ਨੂੰ ਮੈਂ ਮੈਡਲ ਨਹੀਂ ਦੇਣਾ, ਪਰ ਅੱਜ ਤੇ ਤੂੰ ਸਾਨੂੰ ਮੈਡਲਾਂ ਨਾਲ ਲੱਜ ਦਿੱਤਾ। ਜਿਹਨੇ ਇਹੋ ਜਿਹਾ ਸੂਰਮਾ ਪੈਦਾ ਕੀਤਾ, ਹੇ ਮਾਂ ਤੈਨੂੰ ਸ਼ਤ ਸ਼ਤ ਪ੍ਰਣਾਮ। ਰੋ ਕੇ ਇਹਨਾਂ ਦੀ ਰਾਜ ਦਰਿਆ ਨਾ ਖੜੇ ਕਰ। ਉਹ ਭੈਣਾ, ਤੈਨੂੰ ਤਾਂ ਆਪਣੇ ਵੀਰ ਤੇ ਫਖਰ ਹੋਣਾ ਚਾਹੀਦਾ ਹੈ। ਇਹਨੇ ਤਾਂ ਆਪਣੀ ਜਾਨ ਗੁਰੂ ਦੇ ਲੇਖੇ ਲਾ ਦਿੱਤੀ। ਸ਼ਾਬਾਸ਼ ਜੁੰਦੀ ਰਹਿ, ਸ਼ਾਬਾਸ਼।
ਹੰਝੂ ਬਣ ਬਣ ਡਿਗਾਂਗਾ, ਠੰਡੀ ਠੰਡੀ ਹਵਾ ਬਣ ਤੇਰੇ ਸੀਨੇ ਲਗਾਂਗਾ, ਤੇਰੀ ਚੂੜੀਆਂ ਦੀ ਬਣ ਕੇ ਆਵਾਜ਼ ਛਣਕੂ, ਜਿਹੜਾ ਕੰਨਾਂ ਵਿੱਚ ਗੂੰਜੇ ਐਸਾ ਰਾਗ ਬਣ ਜੂ, ਤੇਰੇ ਵਿਹੜੇ ਵਿੱਚ ਵਰੂ ਚੋਂ ਵੇਖਾਂਗਾ, ਸੁੱਕਾ ਬਣ ਬਾਲਣ ਮੈਂ ਅੱਗ ਸੇਕਾਂਗਾ, ਹਾਂ ਟਾਣੀ ਉੱਤੇ ਬੈਠਾ ਤੈਨੂੰ ਪੱਤਿਆਂ ਚੋਂ ਵੇਖਾਂਗਾ, ਸੁੱਕਾ ਬਣ ਬਾਲਣ ਮੈਂ ਅੱਗ ਸੇਕਾਂਗਾ, ਦੁੱਧ ਬਣ ਉਬਲ